2024 चोणां दे लई पंजाब दे विच वड्डा सर्वे होया। 2024 दीआं चोणां दे विच किहड़ी पार्टी सब तों वड्डी पार्टी बण के उभरेगी, किहड़ी पार्टी नूं सब तों वध सीटां मिलणगीआं, अग्गे कौण चल रहा है, कांग्रेस जाएगी, आम आदमी पार्टी जाएगी या श्रोमणी अकाली दल या भाजपा जाएगा, इस ते बहुत अहम जिहड़ी आ गलबात करांगे जिहड़ा ये सर्वे होया। और इस सर्वे दे विच किन्नी क सच्चाई है जां किन्ना क सच ये सर्वे होगा, इस ते अहम गलबात करांगे। और तुसीं भी इस सर्वे के उपर अपनी राय जिहड़ी आ ओह दे सकदे हो। इस सर्वे नूं देखण तों बाद, इस सर्वे ते गलबात देखण तों बाद कमेंट बॉक्स दे विच जाके तुसीं अपनी राय जिहड़ी आ ओह दे सकदे हो की कुछ कहिंदा सर्वे, इस ते गलबात करांगे। नाल ही नाल गलबात जिहड़ी आ करांगे कि कांग्रेस दे विच जिहड़ा वड्डे पद्धर ते खलारा चल रहा, उस खलारे नूं रोकण दे लई हाई कमान ने कल नूं दिल्ली पंजाब कांग्रेस के लीडर जिहड़े आ ओह तलब कर लिया, और उत्थे गठबंधन से भी गलबात फाइनल जां फाइनल फैसला जिहड़ा आ सकदा है। उधर नवजोत सिंह सिद्धू तो इस कलेश से चुप्पी धारी बैठे है, पर लगातार कांग्रेसी जिहड़े नवजोत सिंह सिद्धू ते निशाना साध रहे हैं। आखिर यह डिसिपलिन राजा फड़िंग दा नवजोत सिंह सिद्धू वास्ते ही क्यों आ, किसी होर वास्ते क्यों नहीं, गल इस ते भी करांगे कि जानबूझ के नवजोत सिंह सिद्धू नूं निशाना बनाया जा रहा, गल इस खबर से अहम करांगे। उधर नाल ही नाल पंजाब दे लॉ एंड ऑर्डर से भी गल करांगे, जिथे पंजाब दे व्यापारी जिहड़े आ ओह पंजाब दी थां यूपी दे विच जाके 2,35,000 करोड़ का निवेश कर रहे हैं, तो उत्थे ही पंजाब दे विधायक का परिवार जिहड़ा ओह सुरक्षित नहीं है। जे पंजाब दे विधायक जां विधायकां दा परिवार सुरक्षित नहीं तां फिर सुरक्षित पंजाब दे विच कौण है, लॉ एंड ऑर्डर की स्थिति की है, जिहदे करके व्यापारी पंजाब तों बाहर भज रहे ने, भगवंत मान ते वड्डे सवाल खड़े हो रहे ने, कित्थे खामी है की कुछ गलबात आ, सारियां खबरां ते विस्तार पूर्वक चर्चा दे लई मेरे नाल प्रोफेसर मनजीत सिंह अणखी साहब जुड़ चुके हैं। सब तों पहलां मैं स्वागत करूं, अणखी साहब स्वागत है प्रोग्राम विच तुहाडा, बहुत बहुत शुक्रिया सुखविंदर जी सर, सत श्री अकाल। अणखी साहब हफ्ता जिहड़ा सफरे शहादत का जिहड़ा चल रहा है, अज दसपो है, तो दसपो का की इतिहास है सफरे शहादत नूं लैके, शहीदी हफ्ते नूं लैके, वह पहला अपने दर्शकों के नाल आपां सांझ पाईए, फिर आपां खबरां ते चर्चा वल वधदे हां। जी बिल्कुल सुखविंदर जी, अज दसपो है, अज के दिन सिख इतिहास वास्ते बड़ा महत्वपूर्ण दिन है। चमकौर की गली दे विच जिहड़े 40 सिंह शहीद हो जाते हैं उन्हां दा संस्कार बीबी हरशरण कौर वालों किया जाता, तो जो फिर इस गल का पता मुगल फौजा नूं लगता तो बीबी हरशरण कौर तों वी उत्थे जीवन जी अग दे विच सुट दिंदे आ, तो वह भी शहीदी प्राप्त कर लैंदे। अज दे दिन ही छोटे साहबजादियां नूं ठंडे बुरज विखे तब्दील जिहड़ा वह कर दिता जाता। सो ये जिहड़ियां सिख इतिहास नाल संबंधित बड़ियां महत्वपूर्ण दो घटनावां ने सफरे शहादत के दरम्यान, तो अज इस मौके पर मैं उन्हां सिंघां नूं उन्हां शहीदां नूं श्रद्धा दे फुल भेट करदा, निक्की श्रद्धांजलि भेट करदा और गुरु साहब दे चरणां दे विच सस्ता भेट करदा जी। जी माता गुजरी अते छोटे साहिबजादियां दे नाल अज ठंडे बुरज दे विच तब्दील कर दित्ता जांदा इतिहास, और हरशरण कौर गुरां ने जिस तरीके दे नाल 40 सिंघां नूं और नाल ही नाल जिहड़े वड्डे साहिबजादे ने उन्हां दा जिहड़ा संस्कार उत्थे कीता उहदा वी इतिहास जिहड़ा अणखी साहब ने दस्सिया। चलो अगे ਆਪਾਂ ਵਧਦੇ ਹਾਂ ਅਣਖੀ ਸਾਹਿਬ, ਬਹੁਤ ਅਹਿਮ ਖਬਰ ਹੈ, ਸਰਵੇ ਹੋਇਆ 2024 ਦੀਆਂ ਵੋਟਾਂ ਨੂੰ ਲੈ ਕੇ ਪੰਜਾਬ ਦੇ ਵਿੱਚ, ਤਾਂ ਬਹੁਤ ਅਹਿਮ ਸਰਵੇ ਆ ਔਰ ਇਹਦੇ ਵਿੱਚ ਸਭ ਤੋਂ ਵੱਡੀ ਪਾਰਟੀ ਬਣ ਕੇ ਉੱਭਰ ਰਹੀ ਹੈ ਕਾਂਗਰਸ। ਕਾਂਗਰਸ ਨੂੰ 5 ਤੋਂ 7 ਸੀਟਾਂ ਜਿਹੜੀਆਂ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਮਿਲ ਸਕਦੀਆਂ ਨੇ, ਔਰ ਉੱਧਰ ਆਮ ਆਦਮੀ ਪਾਰਟੀ ਦੀ ਜੇ ਗੱਲ ਕਰੀਏ ਉਹਨਾਂ ਨੂੰ 4 ਤੋਂ 6 ਸੀਟਾਂ ਜਿਹੜੀਆਂ ਮਿਲ ਸਕਦੀਆਂ ਨੇ। ਉੱਧਰ ਬੀਜੇਪੀ ਦੀ ਜੇ ਗੱਲ ਕਰੀਏ ਬੀਜੇਪੀ ਨੂੰ 0 ਤੋਂ ਲੈ ਕੇ 2 ਸੀਟਾਂ ਤੱਕ ਸੀਮਿਤ ਰਹਿਣਾ ਪੈ ਸਕਦਾ, ਔਰ ਅਕਾਲੀ ਦਲ ਨੂੰ ਵੀ 0 ਤੋਂ ਲੈ ਕੇ 2 ਤੱਕ। ਉੱਥੇ ਜੇ ਵੋਟ ਪਰਸੈਂਟੇਜ ਦੀ ਗੱਲ ਕਰੀਏ, ਵੋਟ ਪਰਸੈਂਟੇਜ ਦੇ ਵਿੱਚ ਬੀਜੇਪੀ ਜਿਹੜੀ ਅਕਾਲੀ ਦਲ ਤੋਂ ਅੱਗੇ ਨਿਕਲਦੀ ਦਿਖਾਈ ਦੇ ਰਹੀ ਹੈ, ਬੀਜੇਪੀ ਨੂੰ ਕਹਿੰਦੇ 16% ਵੋਟ ਸ਼ੇਅਰ ਮਿਲ ਸਕਦਾ, ਸ਼੍ਰੋਮਣੀ ਅਕਾਲੀ ਦਲ ਨੂੰ 14%। ਉੱਥੇ ਹੀ ਜੇ ਗੱਲ ਕਰੀਏ ਸਭ ਤੋਂ ਵੱਡੀ ਪਾਰਟੀ ਦੀ, ਤਾਂ ਕਾਂਗਰਸ ਜਿਹੜੀ ਹੈ ਉਹ 27% ਦੇ ਤੌਰ ਤੇ ਸਭ ਤੋਂ ਵੱਡੀ ਪਾਰਟੀ ਬਣ ਕੇ ਉੱਭਰ ਰਹੀ ਹੈ, ਔਰ ਆਮ ਆਦਮੀ ਪਾਰਟੀ 25% ਦੇ ਤੌਰ ਤੇ। ਜੇ ਵੋਟ ਸ਼ੇਅਰਿੰਗ ਦੀ ਗੱਲ ਕਰੀਏ, ਵੋਟ ਪਰਸੈਂਟੇਜ ਦੀ ਗੱਲ ਕਰੀਏ, ਤਾਂ ਸਭ ਤੋਂ ਵੱਡੀ ਪਾਰਟੀ ਫਿਰ ਵੀ ਕਾਂਗਰਸ ਬਣ ਕੇ ਉੱਭਰ ਰਹੀ ਹੈ। ਜੇ ਸੀਟਾਂ ਦੀ ਗੱਲ ਕਰੀਏ ਤਾਂ ਵੀ ਜਿਹੜੀ ਹੈ ਕਾਂਗਰਸ ਹੀ ਸਭ ਤੋਂ ਵੱਡੀ ਪਾਰਟੀ ਬਣ ਕੇ ਉੱਭਰ ਰਹੀ ਹੈ, ਜੇ ਆਪਾਂ ਇਸ ਵੋਟਰ ਦੀ ਸਰਵੇ ਦਾ ਜਿਹੜਾ ਆਪਾਂ
ਮੰਨੀਏ। ਤਾਣਕੀ ਸਾਹਿਬ ਕਿਵੇਂ ਦੇਖਦੇ ਹੋ ਇਸ ਸਰਵੇ ਨੂੰ, ਕਿੰਨਾ ਕੁ ਤੁਹਾਡੇ ਮੁਤਾਬਕ ਜਿਹੜਾ ਉਹ ਸਹੀ ਲੱਗ ਰਿਹਾ? ਔਰ ਨਾਲ ਹੀ ਨਾਲ ਜੇ ਗੱਲ ਕਰੀਏ ਜਿੱਥੇ ਭਾਜਪਾ ਨੂੰ 2 ਸੀਟਾਂ ਔਰ ਅਕਾਲੀ ਦਲ ਨੂੰ 2 ਸੀਟਾਂ 0 ਤੋਂ 2 ਤੱਕ ਸੀਮਤ ਰਹਿਣਾ ਪੈ ਰਿਹਾ, ਇਹਦਾ ਲੱਗ ਰਿਹਾ ਵੀ ਇਹਨਾਂ ਨੂੰ ਤਾਂ ਆਪਸ ਦੇ ਵਿੱਚ ਗਠਜੋੜ ਕਰਨ ਦਾ ਫਾਇਦਾ ਹੈਗਾ, ਕਿਉਂਕਿ ਜੇ ਇਹ ਦੋਵੇਂ ਇਕੱਠੇ ਹੋ ਜਾਂਦੇ ਆ ਤਾਂ ਇਹਨਾਂ ਦਾ ਵੋਟ ਪਰਸੈਂਟੇਜ ਮਿਲਾ ਕੇ ਜਿਹੜਾ ਉਹ 14 ਹੋ ਜੂਗਾ, 30 ਹੋ ਜੂਗਾ, ਤੇ ਕਾਂਗਰਸ 27 ਤੱਕ ਹੈ। ਤੇ ਕਾਂਗਰਸ ਦੇ ਬਾਰੇ ਜਿਹੜਾ ਇਹ ਸਰਵੇ ਆਇਆ ਔਰ ਲੀਡਰ ਜਿਹੜੇ ਗੱਲ ਕਹਿ ਰਿਹਾ ਕਿ ਅਸੀਂ ਹਾਲੇ ਅੱਜ ਜਿਹੜੀ ਸਥਿਤੀ ਹੈ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਸਥਿਤੀ, ਅਸੀਂ ਸਭ ਤੋਂ ਵੱਡੀ ਪਾਰਟੀ ਬਣ ਕੇ ਉੱਭਰ ਰਹੇ ਹਾਂ, ਤੇ ਜੇ ਅਸੀਂ ਇਹਨਾਂ ਦੇ ਨਾਲ ਗਠਜੋੜ ਕਰ ਲੈਂਦੇ ਹਾਂ ਤਾਂ ਇਹਨਾਂ ਦੀ ਐਂਟੀ ਇਨਕਮੈਸੀ ਜਿਹੜੀ ਹੈ ਉਹ ਸਾਡੇ ਤੇ ਵੀ ਲਾਗੂ ਹੋਊਗੀ। ਇੱਕ ਤਾਂ ਅਸੀਂ ਵਿਰੋਧੀ ਧਿਰ ਦਾ ਦਰਜਾ ਖੋ ਦੇਵਾਂਗੇ, ਕਹਿੰਦੇ ਕਿ ਅਸੀਂ ਇਹ ਚੀਜ਼ ਨਹੀਂ ਕਰਨੀ। ਤਾਂ ਕਾਂਗਰਸ ਦੇ ਲੀਡਰ ਜਿਹੜੇ ਕਹਿ ਰਹੇ ਆ ਕਿ ਸਾਨੂੰ ਇਹਨਾਂ ਦੇ ਨਾਲ ਗਠਜੋੜ ਕਰਨ ਦਾ ਫਾਇਦਾ ਨਹੀਂ, ਉਹ ਤਾਂ ਇਹ ਸਰਵੇ ਜਿਹੜਾ ਦਿਖਾ ਰਿਹਾ ਕਿ ਫਾਇਦਾ ਨਹੀਂ ਲੱਗ ਰਿਹਾ, ਤੇ ਜੇ ਹੋ ਸਕਦਾ ਕਿ ਇਹਨਾਂ ਦੇ ਨਾਲ ਕਰ ਲੈਣ ਗਠਜੋੜ ਤਾਂ ਮੈਨੂੰ ਲੱਗਦਾ ਕਿ ਮੈਨੂੰ ਔਖਾ ਹੋ ਜੂ ਕਾਂਗਰਸ ਦਾ, ਤੇ ਅਕਾਲੀ ਦਲ ਭਾਜਪਾ ਨੂੰ ਫਾਇਦਾ ਹੁੰਦਾ ਦਿਖਾਈ ਦੇ ਰਿਹਾ। ਕਿਵੇਂ ਦੇਖਦੇ ਹੋ ਪੂਰੀ ਚੀਜ਼? ਸਿੱਧੂ ਸਾਹਿਬ, ਜਿਹੜਾ ਇਹ ਸਰਵੇ ਸੀ ਵੋਟ ਰਾਹੀਂ ਆਇਆ, ਬੜਾ ਹੈਰਾਨੀਜਨਕ ਹੈ। ਔਰ ਉਸ ਜਿਹੜਾ ਸਰਵੇ ਆ ਉਸਨੂੰ ਤੁਸੀਂ ਆਪਣੀ ਭੂਮਿਕਾ ਦੇ ਵਿੱਚ ਬੜੇ ਵਧੀਆ ਸ਼ਬਦਾਂ ਨਾਲ ਪੂਰੀ ਸਥਿਤੀ ਜਿਹੜੀ ਤੁਸੀਂ ਬਿਆਨ ਕਰ ਦਿੱਤੀ ਹੈ। ਜਦੋਂ ਸੁਖਿੰਦਰ ਜੀ ਤੁਸੀਂ ਇਸ ਸਰਵੇ ਦਾ ਵੇਰਵਾ ਦੇ ਰਹੇ ਸੀ, ਇਹ ਓਪੀਨੀਅਨ ਪੋਲ ਜਿਹੜਾ ਹੈਗਾ, ਤਾਂ ਉਸ ਵੇਲੇ ਮੈਨੂੰ ਭਗਵੰਤ ਮਾਨ ਦੀ ਗੱਲ ਯਾਦ ਆ ਰਹੀ ਸੀ। ਉਹ ਕਹਿ ਰਹੇ ਸੀ ਕਿ ਅਸੀਂ 13+1 ਜਿਹੜੀ ਚੰਡੀਗੜ੍ਹ ਦੀ ਸੀਟਾਂ, ਸਾਰੀਆਂ ਸੀਟਾਂ ਸੀ 14 ਦੀਆਂ 14 ਸੀਟਾਂ ਜਿਹੜੀਆਂ ਜਿੱਤ ਲਵਾਂਗੇ। ਪਰ ਇਹ ਜੋ ਓਪੀਨੀਅਨ ਪੋਲ ਆਇਆ ਉਸਦੇ ਮੁਤਾਬਕ ਜੇਕਰ ਅੱਜ ਇਹ ਗੱਲ ਆਪਾਂ ਦਰਸ਼ਕਾਂ ਨੂੰ ਦੱਸਦੀ ਕਿ ਜੇਕਰ ਅੱਜ ਵੋਟਾਂ ਪੈਂਦੀਆਂ ਨੇ ਤਾਂ ਉਸਦੇ ਵਿੱਚ ਫਿਰ ਸਥਿਤੀ ਜਿਹੜੀ ਆ ਇਹ ਰਹੇਗੀ ਕਿ ਜਿਹੜੀ ਤੁਸੀਂ ਬਿਆਨ ਕੀਤੀ ਹੈ ਕਿ ਆਮ ਆਦਮੀ ਪਾਰਟੀ ਨੂੰ 4 ਤੋਂ 6, ਕਾਂਗਰਸ ਨੂੰ 5 ਤੋਂ 7, ਅਕਾਲੀ ਦਲ ਔਰ ਬੀਜੇਪੀ ਨੂੰ 2-2 ਸੀਟਾਂ ਜਿਹੜੀਆਂ ਮਿਲ ਸਕਦੀਆਂ ਜੇਕਰ ਅੱਜ ਪੋਲਿੰਗ ਹੁੰਦੀ ਹੈ। ਤਾਂ ਸਿੱਧੂ ਸਾਹਿਬ, ਇਸ ਵੇਲੇ ਅਗਰ ਵੇਖਿਆ ਜਾਵੇ ਤਾਂ ਆਮ ਆਦਮੀ ਪਾਰਟੀ ਪੰਜਾਬ 'ਚ ਸੱਤਾਧਾਰੀ ਪਾਰਟੀ ਹੈ ਅਤੇ ਪੂਰੇ ਜੋਬਨ 'ਤੇ ਹੈ, ਅਤੇ ਜੇਕਰ 1.5-2 ਸਾਲਾਂ ਦੇ ਵਿੱਚ ਪਾਰਟੀ ਦਾ ਇਹ ਸਰਵੇ ਸਥਿਤੀ ਵੀ ਬਿਆਨ ਕਰਦਾ, ਪਾਰਟੀ ਦੀ ਸਥਿਤੀ ਨੂੰ ਬਿਆਨ ਕਰਦਾ, ਤਾਂ ਫਿਰ ਕੁਦਰਤੀ ਤੌਰ 'ਤੇ ਸਿੱਧੂ ਸਾਹਿਬ ਇਹ ਪ੍ਰਸ਼ਨ ਪੈਦਾ ਹੁੰਦਾ ਕਿ ਪੰਜਾਬ ਦੇ ਲੋਕਾਂ ਦਾ ਹੁਣੇ ਹੀ ਜਿਹੜਾ ਮੋਹ ਆ ਉਹ ਆਮ ਆਦਮੀ ਪਾਰਟੀ ਨਾਲੋਂ ਭੰਗ ਚੜਾ ਹੋ ਚੁੱਕਾ, ਕਿਉਂਕਿ 1.5-2 ਸਾਲਾਂ ਦੇ ਵਿੱਚ ਇਹ ਵੋਟ ਪ੍ਰਤੀਸ਼ਤ ਦਾ ਡਿੱਗਣਾ ਔਰ ਕਾਂਗਰਸ ਦਾ ਇੱਕ ਤਰੀਕੇ ਨਾਲ ਸਾਹਮਣੇ ਆਉਣਾ ਆਪਣੇ ਆਪ ਦੇ ਵਿੱਚ ਇਹ ਸਿੱਧ ਕਰਦਾ ਕਿ ਆਮ ਆਦਮੀ ਪਾਰਟੀ ਲੋਕਾਂ ਦੇ ਵਿੱਚ ਆਪਣੀ ਜਿਹੜਾ ਵਿਸ਼ਵਾਸ ਸੀ ਉਸਨੂੰ ਥੋੜ੍ਹਾ ਥੋੜ੍ਹਾ ਗਵਾ ਰਹੀ ਹੈ। ਅਜੇ ਜਿਹੜੀਆਂ ਚੋਣਾਂ ਨੇ ਉਹ 24 ਹੋਣੀਆਂ ਨੇ ਮਾਰਚ ਅਪ੍ਰੈਲ ਦੇ ਲਾਗੇ ਚੱਕੇ ਜਾ ਕੇ, ਉਦੋਂ ਤੱਕ ਸਥਿਤੀਆਂ ਕੀ ਬਣਦੀਆਂ ਨੇ ਇਹਦੇ ਉੱਤੇ ਵੀ ਨਜ਼ਰ ਜਿਹੜੀ ਆ ਅੱਜ ਸਿੱਧੂ ਸਾਹਿਬ ਬਣੀ ਗਈ। ਹੁਣ ਜੇਕਰ ਕਾਂਗਰਸ ਦੀ ਗੱਲ ਕਰੀਏ ਤਾਂ ਸੁਖਵਿੰਦਰ ਜੀ, ਆਪਾਂ ਕਈ ਵਾਰੀ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਕਿ ਆਮ ਆਦਮੀ ਪਾਰਟੀ ਦਾ ਕੋਈ ਵੀ ਆਪਣਾ ਕਾਡਰ ਜਿਹੜਾ ਨਹੀਂ ਹੈਗਾ। 2022 ਦੇ ਵਿੱਚ ਜਿਹੜੀਆਂ ਵੋਟਾਂ ਪਈਆਂ ਉਹ ਅਕਾਲੀ ਦਲ ਦੀਆਂ ਤੋਂ ਟੁੱਟ ਕੇ ਉੱਧਰ ਤਬਦੀਲ ਹੋਈਆਂ, ਕਾਂਗਰਸ ਦੀਆਂ ਟੁੱਟ ਕੇ ਉੱਧਰੋਂ ਤਬਦੀਲ ਹੋਈਆਂ, ਤਾਂ ਜੋ ਆਮ ਆਦਮੀ ਪਾਰਟੀ ਜਿੱਤ ਗਈ। ਪਰ ਕਾਂਗਰਸ ਦਾ ਸਿੱਧੂ ਸਾਹਿਬ ਅੱਜ ਵੀ ਇੱਕ ਮਜ਼ਬੂਤ ਕਾਡਰ ਜਿਹੜਾ ਮਜ਼ਬੂਤ ਆ ਜ਼ਮੀਨੀ ਪੱਧਰ ਦੇ ਉੱਤੇ, ਤਾਂ ਉਸ ਸਥਿਤੀ ਦੇ ਵਿੱਚ ਇਹ ਜਿਹੜਾ ਸਰਵੇ ਸਾਹਮਣੇ ਆਉਂਦਾ ਕਾਂਗਰਸ ਦੀ ਸਥਿਤੀ ਨੂੰ ਪੰਜਾਬ ਦੇ ਵਿੱਚ ਮਜ਼ਬੂਤ ਕਰਦਾ ਦਿਖਾਈ ਦੇ ਰਿਹਾ। ਹੁਣ ਤੁਹਾਡਾ ਪ੍ਰਸ਼ਨ ਸੀ ਕਿ ਗੱਠਜੋੜ ਦੇ ਸੰਬੰਧੀ, ਸਿੱਧੂ ਸਾਹਿਬ ਦੇਖੋ ਗੱਠਜੋੜ ਜਿਹੜਾ ਉੱਪਰ ਦੇ ਪੱਧਰ ਤੇ ਹੋਣਾ, ਇੰਡੀਆ ਜਿਹੜਾ ਅਲਾਇੰਸ ਆ ਉੱਪਰਲੇ ਪੱਧਰ ਤੇ ਸੋਚ ਰਿਹਾ, ਜਿਸ ਤਰੀਕੇ ਨਾਲ ਨਵਜੋਤ ਸਿੱਧੂ ਵੀ ਕਹਿੰਦੇ ਆ ਕਿ ਦੇਸ਼ ਦੇ ਹਿੱਤਾਂ ਵਾਸਤੇ ਕੌਮੀ ਜਿਹੜੇ ਛੋਟੇ ਹਿੱਤਾਂ ਦਾ ਉਹਨਾਂ ਦਾ ਤਿਆਗ ਕਰਨਾ ਪਏਗਾ, ਇਹ ਤਾਂ ਕੁਦਰਤੀ ਤੌਰ ਤੇ ਸੁਖਵਿੰਦਰ ਜੀ ਜੇਕਰ ਇਹ ਸਰਵੇ ਨੂੰ ਵੇਖਿਆ ਜਾਵੇ ਤਾਂ ਫਿਰ ਆਮ ਆਦਮੀ ਪਾਰਟੀ ਜੇਕਰ ਸਰਵੇ ਕਰਦੀ ਤਾਂ ਆਮ ਆਦਮੀ ਪਾਰਟੀ ਨੂੰ ਫਾਇਦਾ ਤੇ ਕਾਂਗਰਸ ਨੂੰ ਇਸਦਾ ਨੁਕਸਾਨ ਹੁੰਦਾ। ਬਾਕੀ ਸਿੱਧੂ ਸਾਹਿਬ ਜਿਹੜੇ ਇਹੋ ਜਿਹੇ ਓਪੀਨੀਅਨ ਪੋਲ ਨੇ ਅਜੇ ਬੜੇ ਇਹੋ ਜਿਹੇ ਓਪੀਨੀਅਨ ਪੋਲ ਅਜੇ ਅਗਲੇ ਤੌਰ ਦੇ ਵਿੱਚ ਸਾਨੂੰ ਵੇਖਣ ਨੂੰ ਮਿਲਣਗੇ, ਤਾਂ ਉਸ ਸਭ ਕਾਸੇ ਦੇ ਵਿੱਚ ਅਸੀਂ ਇਸ ਨੂੰ ਅੰਤਮ ਓਪੀਨੀਅਨ ਪੋਲ ਤਾਂ ਮੰਨ ਨਹੀਂ ਸਕਦੇ। ਪਰ ਹਾਂ, ਕਾਂਗਰਸ ਦੀ ਜਿਹੜੀ ਸਥਿਤੀ ਜਿਸ ਤਰੀਕੇ ਨਾਲ ਉਹਨਾਂ ਨੇ ਬਿਆਨ ਕੀਤੀ ਹੈ ਕਿ ਕਾਂਗਰਸ ਦੀ ਸਥਿਤੀ ਮਜ਼ਬੂਤ ਆ ਪੰਜਾਬ ਦੇ ਵਿੱਚ, ਇਹ ਵਾਕਿਆ ਹੀ ਸਥਿਤੀ ਜਿਹੜੀ ਆ ਸਮਝਣ ਯੋਗ ਲੱਗਦੀ ਹੈ ਕਿ ਕਾਂਗਰਸ ਤੇ ਬੇਸ਼ੱਕ ਪੰਜਾਬ ਕਾਂਗਰਸ ਉੱਪਰ ਦੀ ਨਜ਼ਰੋਂ ਦੇਖਿਆ ਕਿੰਨੇ ਇਹਦੇ 'ਚ ਭਲੇ ਨੇ, ਮਤਲਬ ਕਈ ਧੜਿਆਂ 'ਚ ਵੰਡੀ ਆ, ਪਰ ਇਸ ਦੇ ਬਾਵਜੂਦ ਵੀ ਜਿਹੜੇ ਲੋਕ ਨੇ ਉਹ ਕਾਂਗਰਸ ਪਾਰਟੀ ਨਾਲ ਜੁੜੇ ਆ, ਇਹ ਗੱਲ ਇਹ ਸਿੱਧ ਕਰਦੀ ਹੈ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੀ ਗੱਲ ਕਰਦੀ ਹੈ। ਸੁਖਵਿੰਦਰ ਜੀ, ਭਾਜਪਾ ਪਿਛਲੇ ਲੰਮੇ ਸਮੇਂ ਤੋਂ ਪੰਜਾਬ ਦੇ ਅੰਦਰ ਆਪਣੇ ਪੈਰ ਜਮਾਉਣ ਦੀ ਕੋਸ਼ਿਸ਼ ਦੇ ਵਿੱਚ ਹੈਗੀ ਆ, ਚਾਹੇ ਉਹ ਜਲੰਧਰ ਦੀ ਜਿਮਨੀ ਚੋਣ ਹੋਵੇ ਤੇ ਚਾਹੇ ਸੰਗਰੂਰ ਦੀ ਜਿਮਨੀ ਚੋਣ ਹੋਵੇ, ਉੱਥੇ ਪਾਰਟੀ ਨੇ ਆਪਣੇ ਪੱਧਰ ਤੇ ਪ੍ਰਦਰਸ਼ਨ ਕਰਕੇ ਇਹ ਸਾਬਤ ਕਰਨ ਦਾ ਯਤਨ ਕੀਤਾ ਤੇ ਸ਼ਹਿਰੀ ਹਲਕਿਆਂ ਦੇ ਵਿੱਚ ਉਸਦਾ ਆਧਾਰ ਹੈਗਾ। ਤਾਂ ਕੁਦਰਤੀ ਤੌਰ ਤੇ ਜਿਹੜੀ ਸਥਿਤੀ ਆ ਉਹ ਉਸੇ ਤਰੀਕੇ ਦੀ ਆ ਜਿਹੜੀ ਸਥਿਤੀ ਸੰਗਰੂਰ ਦੀ ਜਿਮਨੀ ਚੋਣ ਤੇ ਜਲੰਧਰ ਦੀ ਜਿਮਨੀ ਚੋਣ ਦੇ ਦਰਮਿਆਨ ਰਹੀ ਆ ਵੇਖਣ ਨੂੰ ਮਿਲੀ ਆ। ਤੇ ਜੇਕਰ ਫਿਰ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ, ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਸਿਆਸਤ ਵਿੱਚ ਇੱਕ ਕਿਸਮ ਹਾਸ਼ੀਏ ਤੋਂ ਬਾਹਰ ਹੈਗਾ,
ਹੁਣ ਬੇਸ਼ੱਕ ਸੁਖਬੀਰ ਸਿੰਘ ਬਾਦਲ ਦੇ ਮਾਫ਼ੀ ਮੰਗਣ ਦੇ ਨਾਲ ਸਥਿਤੀਆਂ ਘਰ ਵਾਪਸੀ ਲੀਡਰ ਆ ਰਹੇ ਆ ਜਾ ਰਹੇ ਆ ਸੁਖਵਿੰਦਰ ਜੀ ਉਹ ਇੱਕ ਅਲੱਗ ਤਰ੍ਹਾਂ ਦਾ ਵਿਸ਼ਾ ਪਰ ਸਭ ਤੋਂ ਜੀ ਪਰ ਬਾਕੀ ਸਭ ਤੋਂ ਮਹੱਤਵਪੂਰਨ ਵਿਸ਼ਾ ਇਹ ਹੈ ਕਿ ਅਕਾਲੀ ਦਲ ਸਰਵਾਈਵ ਕਰ ਪਾਏਗਾ ਇਹ ਪੰਜਾਬ ਦਾ ਵੋਟਰ ਜਿਹੜਾ ਅਕਾਲੀ ਦਲ ਦਾ ਵੋਟਰ ਸੀ ਵੋਟ ਬੈਂਕ ਜਿਹੜਾ ਉਹ ਟੁੱਟਿਆ ਬੀਤੇ ਲੰਮੇ ਦੌਰ ਤੋਂ ਕੀ ਉਹ ਦੁਬਾਰਾ ਅਕਾਲੀ ਦਲ ਨਾਲ ਜੁੜੇਗਾ ਇਹ ਆਪਣੇ ਆਪ ਦੇ ਵਿੱਚ ਬੜਾ ਵੱਡਾ ਜਿਹੜਾ ਪ੍ਰਸ਼ਨ ਹੈਗਾ ਠੀਕ ਹੈ ਬਹੁਤ ਅਹਿਮ ਗੱਲ ਹੈ ਕਿ ਦੇਖੋ ਜਿਹੜੇ ਵੋਟ ਪਰਸੈਂਟ ਹੈ ਉਹ ਕਾਂਗਰਸ ਦਾ 27 ਹੈ ਔਰ ਜਿਹੜਾ ਇਸ ਸਰਵੇ ਦੇ ਮੁਤਾਬਕ ਔਰ ਆਮ ਆਦਮੀ ਪਾਰਟੀ ਦਾ 25 ਹੈ ਔਰ ਜਿਸ ਤਰੀਕੇ ਦੇ ਨਾਲ ਥੋੜਾ ਜਿਹਾ ਅਕਾਲੀ ਦਲ ਦਾ ਰੁਝਾਨ ਜਿਹੜਾ ਲੋਕਾਂ ਦੇ ਵਿੱਚ ਥੋੜਾ ਚੇਂਜ ਹੋਇਆ ਵਾਪਸੀ ਦੀਆਂ ਖ਼ਬਰਾਂ ਤੇ ਇੱਕ ਪਰਸੈਪਸ਼ਨ ਬਣਦੀ ਹੁੰਦੀ ਹੈ ਨਾ ਤਾਂ ਮਾਫ਼ੀ ਤੋਂ ਬਾਅਦ ਜਿਸ ਤਰੀਕੇ ਨਾਲ ਲੋਕ ਘਰ ਵਾਪਸੀ ਕਰਨ ਲੱਗੇ ਹੈ ਔਰ ਥੋੜੀ ਪਰਸੈਪਸ਼ਨ ਠੀਕ ਹੋਣ ਲੱਗੀ ਹੈ ਤਾਂ ਲੱਗਦਾ ਹੈ ਕਿ ਥੋੜਾ ਜਿਹਾ ਮੋੜੇ ਵਾਲੇ ਪਾਸੇ ਨੂੰ ਅਕਾਲੀ ਦਲ ਹੈਗਾ ਤੇ ਜੇ ਭਾਜਪਾ ਤੇ ਅਕਾਲੀ ਦਲ ਗਠਜੋੜ ਕਰ ਲੈਂਦੇ ਆ ਤਾਂ ਮੈਨੂੰ ਲੱਗਦਾ ਸਥਿਤੀਆਂ ਸਥਿਤੀਆਂ ਬਦਲ ਜਾਣਗੀਆਂ ਦੋਵਾਂ ਦਾ ਵੋਟ ਪਰਸੈਂਟ ਜਿਹੜਾ ਉਹ ਜਿਹੜਾ ਹੋ ਜਾਊਗਾ 30% ਔਰ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦਾ ਵੋਟ ਪਰਸੈਂਟ ਜਿਹੜਾ ਇੱਕਦਮ ਘਟਿਆ ਹੈਗਾ ਔਰ ਕਾਂਗਰਸ ਦਾ ਵਧਿਆ ਹੈਗਾ ਜੇ ਕਾਂਗਰਸ ਜਾ ਕੇ ਮਿਲ ਜਾਂਦੀ ਹੈ ਆਮ ਆਦਮੀ ਪਾਰਟੀ ਦੇ ਨਾਲ ਤਾਂ ਜਿਹੜਾ ਗੁੱਸਾ ਜਿਹਦੇ ਕਰਕੇ ਆਮ ਆਦਮੀ ਪਾਰਟੀ ਦਾ ਵੋਟ ਪਰਸੈਂਟ ਘਟਿਆ ਉਹ ਵੋਟ ਪਰਸੈਂਟ ਫਿਰ ਕਾਂਗਰਸ ਦਾ ਵੀ ਘਟੇਗਾ ਇੱਕ ਤਾਂ ਕਾਂਗਰਸ ਵਿਰੋਧੀ ਧਿਰ ਦੇ ਵਜੋਂ ਬਾਹਰ ਹੋ ਜਾਏਗੀ ਤੇ ਅਕਾਲੀ ਦਲ ਤੇ ਭਾਜਪਾ ਜਿਹੜੀ ਆ ਐਂਟਰੀ ਕਰ ਜਾਣਗੇ ਵਿਰੋਧੀ ਧਿਰ ਦੇ ਵਿੱਚ ਤਾਂ ਫਿਰ ਕਿਵੇਂ ਦੇਖਦੇ ਹੋ ਕਿ ਇਹਦਾ ਫਾਇਦਾ ਜੇ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦਾ ਗਠਜੋੜ ਹੁੰਦਾ ਔਰ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗਠਜੋੜ ਹੁੰਦਾ ਲੱਗਦਾ ਕਿ ਇਹ ਸੀ ਵੋਟਰ ਸਰਵੇ ਦੇ ਮੁਤਾਬਕ ਦੀ ਜੇ ਥੋੜੀ ਜਿਹੀ ਘੋਖ ਕਰੀਏ ਤਾਂ ਫਿਰ ਅਕਾਲੀ ਭਾਜਪਾ ਨੂੰ ਫਾਇਦਾ ਹੁੰਦਾ ਦਿਖਾਈ ਦਊਗਾ ਹਾਂ ਬਿਲਕੁਲ ਸੁਖਵਿੰਦਰ ਜੀ ਉਹ ਤਾਂ ਸੁਭਾਵਿਕ ਆ ਫਿਰ ਤਾਂ ਸਥਿਤੀਆਂ ਬਦਲਦੀਆਂ ਨਜ਼ਰ ਆਉਂਦੀਆਂ ਨੇ ਜੇਕਰ ਇਸੇ ਸੀ ਵੋਟਰ ਦੇ ਆਧਾਰ ਤੇ ਜਿਸ ਤਰੀਕੇ ਨਾਲ ਵੋਟ ਪ੍ਰਤੀਸ਼ਤ ਦੀ ਤੁਸੀਂ ਗੱਲ ਕਰ ਰਹੇ ਜੀ ਜੇਕਰ ਅਕਾਲੀ ਦਲ ਔਰ ਭਾਜਪਾ ਆਪਸ ਮਿਲ ਜਾਂਦੇ ਤੇ ਇਹ 30 ਦੇ ਕਰੀਬ ਜਿਸ ਤਰੀਕੇ ਨਾਲ ਪਹੁੰਚਦਾ ਤੇ ਦੂਜੇ ਪਾਸੇ ਜੇਕਰ ਉੱਪਰ ਅਲਾਇੰਸ ਕਾਂਗਰਸ ਦਾ ਹੁੰਦਾ ਆਮ ਆਦਮੀ ਪਾਰਟੀ ਨਾਲ ਤਾਂ ਗੁੱਸਾ ਤਾਂ ਸੱਤਾ ਵਿਰੋਧੀ ਲਹਿਰ ਤਾਂ ਪੰਜਾਬ 'ਚ ਦੇਖਣ ਨੂੰ ਮਿਲਦੀ ਪਈ ਆ ਫਿਰ ਉਹ ਵੋਟ ਪ੍ਰਤੀਸ਼ਤ ਵੀ ਜਿਹੜਾ ਸੁਖਵਿੰਦਰ ਜੀ ਅਕਾਲੀ ਭਾਜਪਾ ਗੱਠਜੋੜ ਦੇ ਹੱਕ ਵਿੱਚ ਭੁਗਤਦਾ ਨਜ਼ਰ ਆ ਸਕਦਾ ਆ ਸਥਿਤੀਆਂ ਇਹੋ ਹੀ ਨੇ ਕਿਉਂਕਿ ਹੁਣ ਇਹ ਵੇਖਣਾ ਹੋਵੇਗਾ ਬਾਕੀ ਇਸੇ ਤੋਂ ਸਭ ਗੱਲ ਇਹ ਹੈ ਕਿ ਭਾਜਪਾ ਔਰ ਅਕਾਲੀ ਦਲ ਦੇ ਵਿੱਚ ਜੇਕਰ ਗੱਠਜੋੜ ਹੁੰਦਾ ਤੇ ਕੀ ਇਹ ਇਹਨਾਂ ਦੀਆਂ ਸ਼ਰਤਾਂ ਦੇ ਮੁਤਾਬਕ 10-3 ਦੇ ਮੁਤਾਬਕ ਹੋਏਗਾ ਜਾਂ ਨਵੀਆਂ ਚੀਜ਼ਾਂ ਨਾਲ ਹੋਵੇਗਾ ਇਹ ਵੀ ਗੱਲ ਕਹਿ ਲਈਏ ਕਿ ਜੇਕਰ ਅਕਾਲੀ ਭਾਜਪਾ ਗੱਠਜੋੜ ਹੁੰਦਾ ਤਾਂ ਸੁਖਵਿੰਦਰ ਜੀ ਉਸ ਗੱਠਜੋੜ ਦੇ ਵਿੱਚ ਅਕਾਲੀ ਦਲ ਨੂੰ ਕੋਈ ਫਾਇਦਾ ਹੋਵੇ ਜਾਂ ਨਾ ਹੋਵੇ ਭਾਜਪਾ ਨੂੰ ਫਾਇਦਾ ਜਿਹੜਾ ਉਸ ਗੱਠਜੋੜ ਦਾ ਜ਼ਰੂਰ ਹੋਵੇਗਾ ਕਿਉਂਕਿ ਭਾਜਪਾ ਹਮੇਸ਼ਾ ਪੇਂਡੂ ਖੇਤਰਾਂ ਦੇ ਵਿੱਚ ਅਕਾਲੀ ਦਲ ਦੇ ਉੱਤੇ ਨਿਰਭਰ ਜਿਹੜੀ ਰਹੀ ਆ ਤਾਂ ਉਸ ਅਜਿਹੀ ਸੂਰਤ ਵਿੱਚ ਅਕਾਲੀ ਦਲ ਜਿਹੜਾ ਹੈ ਸ਼ਹਿਰੀ ਵੋਟਰ ਦੀ ਆਸ ਰੱਖਦਾ ਹੋਇਆ ਕਿ ਭਾਜਪਾ ਨਾਲ ਜੁੜਨ ਦੀ ਕੋਸ਼ਿਸ਼ ਕਰੇਗਾ ਕਿ ਹਾਂ ਵੀ ਸ਼ਹਿਰੀ ਵੋਟਰ ਜਿਹੜਾ ਹੈ ਉਹਨਾਂ ਨਾਲ ਜੁੜੇ ਤਾਂ ਇਸ ਸਭ ਕਾਸੇ ਦੇ ਵਿੱਚ ਸੁਖਵਿੰਦਰ ਜੀ ਸੁਭਾਵਿਕ ਆ ਕਿ ਵੋਟ ਪ੍ਰਤੀਸ਼ਤ ਵੀ ਵਧੇਗਾ ਜਿਸ ਦਾ ਨੁਕਸਾਨ ਜਿਹੜਾ ਉਹ ਆਮ ਆਦਮੀ ਪਾਰਟੀ ਨੂੰ ਪ੍ਰਤੀਤ ਹੁੰਦਾ ਆ ਕਿਉਂਕਿ ਜੇਕਰ ਦੋਵੇਂ ਅਕਾਲੀ ਦਲ ਨੂੰ ਭਾਜਪਾ ਮਿਲ ਜਾਂਦੇ ਆ ਤਾਂ ਸਥਿਤੀਆਂ ਦੇ ਫਿਰ ਸਮੀਕਰਨ ਤਾਂ ਸੁਖਵਿੰਦਰ ਜੀ ਬਦਲਦੇ ਜ਼ਰੂਰ ਬਦਲਣਗੇ ਦਿਖਾਈ ਜਿਹੜੇ ਆ ਉਹ ਜ਼ਰੂਰ ਦਿੰਦੇ ਆ ਪਰ ਹੁਣ ਇਹ ਵੇਖਣਾ ਹੈਗਾ ਕਿ ਇਹ ਗੱਠਜੋੜ ਹੁੰਦਾ ਜਾਂ ਨਹੀਂ ਹੁੰਦਾ ਕਿਉਂਕਿ ਇੰਡੀਆ ਅਲਾਇੰਸ ਦੇ ਸੰਬੰਧੀ ਜਿਹੜਾ ਅਲਾਇੰਸ ਹੈਗਾ ਗੱਠਜੋੜ ਆ ਆਮ ਆਦਮੀ ਪਾਰਟੀ ਦਾ ਔਰ ਕਾਂਗਰਸ ਦਾ ਉਹਦੇ ਸੰਬੰਧੀ ਤਾਂ ਕਹਿੰਦੇ ਆ ਕਿ ਕੱਲ੍ਹ ਮੀਟਿੰਗ ਜਿਹੜੀ ਆ ਉਹ ਹੈਗੀ ਹੈ ਜਾਂ ਅੱਜ ਮੀਟਿੰਗ ਜਿਹੜੀ ਹੋਣੀ ਆ ਜਿਹਦੇ ਵਿੱਚ ਇਹਦੇ ਸੰਬੰਧੀ ਗੱਲ ਚੱਲ ਰਹੀ ਆ ਪਰ ਅਜੇ ਤੱਕ ਅਕਾਲੀ ਭਾਜਪਾ ਗੱਠਜੋੜ ਦੇ ਸੰਬੰਧੀ ਕਨਸੋਆਂ ਜ਼ਰੂਰ ਵੇਖਣ ਸੁਣਨ ਨੂੰ ਮਿਲਦੀਆਂ ਨੇ ਪਰ ਕੋਈ ਵੀ ਲੀਡਰ ਉਹਦੇ ਸੰਬੰਧੀ ਕੋਈ ਵਧੀਆ ਬਿਆਨ ਜਿਹੜਾ ਠੋਕਵਾਂ ਬਿਆਨ ਜਿਹੜਾ ਉਹ ਇਸ ਤੱਕ ਨਹੀਂ ਆਇਆ ਸੋ ਹਾਂ ਭਵਿੱਖ ਦੇ ਵਿੱਚ ਜੇਕਰ ਗੱਠਜੋੜ ਹੁੰਦਾ ਤਾਂ ਇਸ ਨੂੰ ਅਕਾਲੀ ਦਲ ਨੂੰ ਵੀ ਫਾਇਦਾ ਤੇ ਭਾਜਪਾ ਨੂੰ ਫਾਇਦਾ ਪਰ ਸਿੱਧਾ ਨੁਕਸਾਨ ਜਿਹੜਾ ਆ ਉਹ ਆਮ ਆਦਮੀ ਪਾਰਟੀ ਦਾ ਸੁਖਵਿੰਦਰ ਜੀ ਹੁੰਦਾ ਦਿਖਾਈ ਦਿੰਦਾ ਹੈ ਕਾਂਗਰਸ ਦਾ ਵੀ ਜਿਹੜਾ ਨੁਕਸਾਨ ਹੋਊਗਾ ਇੱਕ ਤਰੀਕੇ ਦੇ ਨਾਲ ਜੀ ਕਾਂਗਰਸ ਕਿਉਂਕਿ ਉੱਪਰਲੇ ਵਾਲੇ ਪਾਸੇ ਨੂੰ ਵੱਧ ਰਹੀ ਹੈ ਤੇ ਜੇ ਇਹਨਾਂ ਦੇ ਨਾਲ ਸਾਂਝ ਪਾ ਲੈਂਦੀ ਹੈ ਤਾਂ ਇਹ ਕਿਉਂਕਿ ਪੰਜਾਬ ਦਾ ਵੋਟਰ ਆ ਨਾ ਜਿਹੜਾ ਨਿੱਕੀ ਸਾਹਿਬ ਉਹ ਜਿਤਾਉਣ ਵਾਸਤੇ ਵੋਟ ਪਾਵੇ ਨਾ ਪਾਵੇ ਹਰਾਉਣ ਵਾਸਤੇ ਜ਼ਰੂਰ ਵੋਟ ਪਾਉਂਦਾ ਕਿ ਤੈਨੂੰ ਨੀ ਜਿੱਤਣ ਦੇਣਾ ਦੂਸਰੇ ਨੂੰ ਭਲਾ ਜਿਤਾ ਲਈਏ ਅਸੀਂ ਤਾਂ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਖਿਲਾਫ਼ ਗੁੱਸਾ ਲੋਕਾਂ ਦਾ ਔਰ ਕਾਂਗਰਸ ਜੇ ਜਾ ਕੇ ਉਹਨਾਂ ਨਾਲ ਮਿਲ ਜਾਂਦੀ ਹੈ ਤਾਂ ਉਹਨਾਂ ਤੇ ਵੀ ਗੁੱਸਾ ਜਿਹੜਾ ਜਾਊਗਾ ਕਿਉਂਕਿ ਆਮ ਹੀ ਅਸੀਂ ਕਾਂਗਰਸੀ ਜਿਹੜੇ ਸਟੇਜਾਂ ਤੋਂ ਵੀ ਔਰ ਵਰਕਰ ਵੀ ਕਹਿੰਦੇ ਸੁਣਿਆ ਕਿ ਭਾਈ ਠੀਕ ਆ ਜੇ ਕਾਂਗਰਸ ਨੇ ਗਠਜੋੜ ਕਰ ਲਿਆ ਆਪ ਦੇ ਨਾਲ ਤਾਂ ਅਸੀਂ ਇਹਨਾਂ ਨੂੰ ਵੋਟ ਪਾਉਂਦੇ ਦੂਜਿਆਂ ਨੂੰ ਭਲਾ ਪਾ ਦਈਏ ਉਹ ਜਿਹੜਾ ਨੁਕਸਾਨ ਵੱਡੇ ਪੱਧਰ ਤੇ ਹੋ ਸਕਦਾ ਤੇ ਫਾਇਦਾ ਅਕਾਲੀ ਭਾਜਪਾ ਗਠਜੋੜ ਨੂੰ ਇਹਦਾ ਹੋ ਸਕਦਾ ਚਲੋ ਜਿੱਥੇ ਕਾਂਗਰਸ ਸਭ ਤੋਂ ਵੱਡੀ ਪਾਰਟੀ ਬਣ ਕੇ ਉੱਭਰ ਰਹੀ ਹੈ ਪੰਜਾਬ ਦੇ ਵਿੱਚ ਤਾਂ ਉੱਥੇ ਹੀ ਪੰਜਾਬ ਦੇ ਵਿੱਚ ਕਾਂਗਰਸ ਦਾ ਕਲੇਸ਼ ਨਹੀਂ ਟਿਕ ਰਿਹਾ ਹੁਣ ਕੱਲ੍ਹ ਨੂੰ 26 ਨੂੰ ਕਹਿੰਦੇ ਦਿੱਲੀ ਤਲਬ ਕਰ ਲਿਆ ਪੰਜਾਬ ਦੇ ਲੀਡਰ ਔਰ ਉਹਨਾਂ ਤੋਂ ਜਿੱਥੇ ਇਸ ਕਲੇਸ਼ ਦੇ ਬਾਰੇ ਗੱਲਬਾਤ ਹੋਣੀ ਹੈ ਕਿ ਭਾਈ ਇਹਨੂੰ ਮਟਾਓ ਜਿਹੜਾ ਨਵਜੋਤ ਸਿੰਘ ਸਿੱਧੂ ਦੇ ਨਾਲ ਚੱਲ ਰਿਹਾ ਤੇ ਉੱਥੇ ਹੀ ਕਹਿੰਦੇ ਗਠਬੰਧਨ ਦੇ ਮਸਲੇ ਤੇ ਵੀ ਫਾਈਨਲ ਫੈਸਲਾ ਜਿਹੜਾ ਉਹ ਹੋ ਸਕਦਾ 26 ਨੂੰ ਯਾਨੀ ਕੱਲ੍ਹ ਨੂੰ ਤਾਂ ਨਾਲ ਹੀ ਨਾਲ ਜੇ ਗੱਲ ਕਰੀਏ ਕੱਲ੍ਹ ਨਵਜੋਤ ਸਿੰਘ ਸਿੱਧੂ ਜਿਹੜੇ ਆ ਮਕੂ ਜਾਂਦੇ ਆ ਮਕੂ
ਆੜ੍ਹਤੀਆ ਐਸੋਸੀਏਸ਼ਨ ਦੇ ਜਿਹੜੇ ਪ੍ਰਧਾਨ ਕਾਲੜਾ ਜਿਹੜੇ ਸੀ ਉਹਨਾਂ ਦੇ ਮਾਤਾ ਜੀ ਦੇ ਭੋਗ ਤੇ ਜਾਂਦੇ ਆ ਔਰ ਉਸ ਤੋਂ ਬਾਅਦ ਕਿਸੇ ਦੇ ਸੱਦੇ ਤੇ ਉਹ ਖਾਣੇ ਤੇ ਚਲੇ ਜਾਂਦੇ ਆ ਉੱਥੇ ਤਾਂ ਜੀਰਾ ਸਾਹਿਬ ਜਿਹੜੇ ਕੁਲਬੀਰ ਸਿੰਘ ਜੀਰਾ ਨੇ ਜਿਹੜੇ ਪਿਛਲੇ ਦਿਨੀ ਮੰਗ ਕਰ ਚੁੱਕੇ ਆ ਨਵਜੋਤ ਸਿੰਘ ਸਿੱਧੂ ਨੂੰ ਬਾਹਰ ਕੱਢਣ ਦੀ ਉਹਨਾਂ ਦਾ ਗੁੱਸਾ ਫਿਰ ਲਾਵਾ ਬਣ ਕੇ ਉਬਲਦਾ ਕਹਿੰਦੇ ਕਿ ਨਵਜੋਤ ਸਿੰਘ ਸਿੱਧੂ ਮੇਰੇ ਹਲਕੇ ਚ ਆਇਆ ਮੈਂ ਉਹਦੇ ਹਲਕੇ ਚ ਜਾਊਂਗਾ ਮੈਂ ਐਂ ਕਰ ਦੂ ਮੈਂ ਉਹ ਕਰ ਦੂ ਇਹੋ ਜਿਹੀਆਂ ਗੱਲਾਂ ਕਰਦੇ ਦਿਖਾਈ ਦਿੱਤੇ ਆ ਰੰਧਾਵਾ ਕੱਲ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਦੋ ਤਿੰਨ ਇੰਟਰਵਿਊ ਦੇ ਵਿੱਚ ਬੋਲਦੇ ਦਿਖਾਈ ਦਿੱਤੇ ਆ ਅਣਖੀ ਸਾਹਿਬ ਇਹ ਡਿਸਿਪਲਿਨ ਜਿਹੜਾ ਇਹ ਨਵਜੋਤ ਸਿੰਘ ਸਿੱਧੂ ਵਾਸਤੇ ਹੀ ਆ ਇਕੱਲੇ ਵਾਸਤੇ ਜਿਹੜਾ ਉੱਡਣ ਦਾ ਬੋਲਿਆ ਹੀ ਨਹੀਂ ਇਹ ਸਾਰੇ ਹੀ ਬੋਲੀ ਜਾਂਦੇ ਉਹਦੇ ਖਿਲਾਫ ਸਾਡੇ ਲਈ ਵੀ ਬੜੀ ਹੈਰਾਨੀ ਦੀ ਗੱਲ ਹੈ ਨਵਜੋਤ ਸਿੰਘ ਸਿੱਧੂ ਨੇ ਕਿਸੇ ਨੂੰ ਜਵਾਬ ਹੀ ਨਹੀਂ ਦਿੱਤਾ ਉੱਡਣ ਦਾ ਠੀਕ ਹੈ ਨਵਜੋਤ ਸਿੰਘ ਸਿੱਧੂ ਕਹਿੰਦੇ ਕਿ ਭਾਈ ਜੀਰਾ ਮੇਰਾ ਛੋਟਾ ਭਾਈ ਆ ਉਹਨੂੰ ਸ਼ੁਭਕਾਮਨਾਵਾਂ ਜੇ ਮੈਨੂੰ ਉਹ ਪੜ੍ਹਾਉਣ ਜਾਂਦਾ ਤਾਂ ਉਹਨੂੰ ਸ਼ੁਭਕਾਮਨਾਵਾਂ ਤੇ ਉਹ ਮੇਰਾ ਛੋਟਾ ਭਾਈ ਹੈ ਕਹਿੰਦੇ ਵਿਰੋਧ ਕਰਨ ਵਾਲਿਆਂ ਨੂੰ ਵੀ ਸ਼ੁਭਕਾਮਨਾਵਾਂ ਕਹਿੰਦੇ ਵਿਰੋਧ ਦੇ ਵਿੱਚ ਹੀ ਵਿਕਾਸ ਹੈ ਜਿਹਨੇ ਕਰਨਾ ਭਾਈ ਕਰੇ ਵਿਰੋਧ ਜੀ ਸਦਕੇ ਕਰੇ ਮੈਂ ਤਾਂ ਕਿਸੇ ਨੂੰ ਨਿੱਜੀ ਕਹਿੰਦੇ ਜਵਾਬ ਦੇਣਾ ਨੀ ਔਰ ਮੈਂ ਤਾਂ ਮੁੱਦਿਆਂ ਦੀ ਗੱਲ ਕਰਨੀ ਆ ਮੁੱਦਿਆਂ ਤੇ ਜਿਹਨੇ ਮੇਰੇ ਨਾਲ ਗੱਲ ਕਰਨੀ ਆ ਆ ਕੇ ਸੰਵਾਦ ਰਚਾ ਸਕਦਾ ਤਾਂ ਇਹ ਲਗਾਤਾਰ ਬੋਲੀ ਜਾਂਦੇ ਆ ਰਾਜਾ ਬੜਿੰਗ ਸਟੇਜਾਂ ਤੋਂ ਕਹਿੰਦੇ ਆ ਵੀ ਜਾਬਤੇ ਚ ਰਹੋ ਤੇ ਇਹ ਜਿਹੜੇ ਜਾਬਤੇ ਚ ਰਹਿਣ ਦੀਆਂ ਗੱਲਾਂ ਕਰਦੇ ਆ ਇਹ ਜਾਬਤਾ ਸਿਰਫ ਨਵਜੋਤ ਸਿੰਘ ਸਿੱਧੂ ਦੇ ਵਾਸਤੇ ਹੈ ਜਾਂ ਫਿਰ ਬਾਕੀਆਂ ਲਈ ਵੀ ਹੈਗਾ ਜਾਂ ਫਿਰ ਨਵਜੋਤ ਸਿੰਘ ਸਿੱਧੂ ਨੂੰ ਟਾਰਗੇਟ ਕਰਨ ਦੇ ਲਈ ਬਾਕੀਆਂ ਨੂੰ ਜਾਬਤੇ ਦੀ ਖੁੱਲ ਹੈ ਸੁਖਵਿੰਦਰ ਜੀ ਜਿਸ ਤਰੀਕੇ ਨਾਲ ਪਹਿਲਾਂ ਤੁਸੀਂ ਸਰਵੇ ਦੀ ਗੱਲ ਕੀਤੀ ਓਪੀਨੀਅਨ ਪੋਲ ਦੀ ਗੱਲ ਕੀਤੀ ਤਾਂ ਓਪੀਨੀਅਨ ਪੋਲ ਦੇ ਵਿੱਚ ਕਾਂਗਰਸ ਪਾਰਟੀ ਨੂੰ ਹੀ 5 ਤੋਂ 7 ਸੀਟਾਂ ਜਿਹੜਾ ਉਹ ਸੀ ਲੁੱਟ ਦੇ ਰਿਹਾ ਤੇ ਦੂਜੇ ਪਾਸੇ ਪੰਜਾਬ ਕਾਂਗਰਸ ਦਾ ਜੋ ਮੌਜੂਦਾ ਹਾਲ ਆ ਉਹਦੇ ਮੁਤਾਬਕ ਤਾਂ ਫਿਰ ਉਹ ਸਰਵੇ ਜਿਹੜਾ ਬਿਲਕੁਲ ਗਲਤ ਲੱਗਦਾ ਕਿਉਂਕਿ ਇਹ ਗੱਲ ਮੈਂ ਤਾਂ ਕਹਿ ਰਿਹਾ ਤੁਸੀਂ ਡਿਸਿਪਲਿਨ ਦੀ ਗੱਲ ਕਰ ਰਹੇ ਜੀ ਕਿ ਡਿਸਿਪਲਿਨ ਕੇਵਲ ਨਵਜੋਤ ਸਿੰਘ ਸਿੱਧੂ ਵਾਸਤੇ ਹੀ ਹੈਗਾ ਤੁਸੀਂ ਰੰਧਾਵੇ ਦੀ ਗੱਲ ਕੀਤੀ ਕੁਲਬੀਰ ਸਿੰਘ ਜੀਰੇ ਦੀ ਗੱਲ ਕੀਤੀ ਸਿੱਧੂ ਸਾਹਿਬ ਉਸ ਦਿਨ ਇਹਨਾਂ ਨੂੰ ਛੱਡ ਦਿਓ ਤੁਸੀਂ ਖੁਦ ਰਾਜਾ ਬੜਿੰਗ ਸਟੇਜ ਤੇ ਜਿਸ ਤਰੀਕੇ ਨਾਲ ਕਿੱਲ ਖਿੱਲ ਕੇ ਬੋਲਦਾ ਪਿਆ ਸੀ ਉਹ ਸਿੱਧੇ ਨਾ ਤਾਂ ਉਹਨੇ ਨਵਜੋਤ ਸਿੱਧੂ ਦਾ ਨਹੀਂ ਲਿਆ ਪਰ ਜਿਸ ਤਰੀਕੇ ਨਾਲ ਕਿੱਲ ਖਿੱਲ ਕੇ ਉਹ ਮਤਲਬ ਬੋਲੀ ਜਾ ਰਿਹਾ ਡਿਸਿਪਲਿਨ ਤਾਂ ਸੁਖਵਿੰਦਰ ਜੀ ਫਿਰ ਉਹਦੇ ਤੇ ਵੀ ਲਾਗੂ ਹੁੰਦਾ ਉਹ ਪਾਰਟੀ ਦਾ ਪ੍ਰਧਾਨ ਆ ਤੇ ਨਵਜੋਤ ਸਿੱਧੂ ਪਾਰਟੀ ਦਾ ਸਾਬਕਾ ਪ੍ਰਧਾਨ ਆ ਸਾਬਕਾ ਪ੍ਰਧਾਨ ਦੇ ਉੱਤੇ ਜੇ ਮੌਜੂਦਾ ਪ੍ਰਧਾਨ ਨਾਮ ਲੈਣ ਤੋਂ ਬਿਨਾਂ ਅਜਿਹੇ ਵਾਰ ਕਰਦਾ ਤਾਂ ਫਿਰ ਸੁਖਵਿੰਦਰ ਜੀ ਡਿਸਿਪਲਿਨ ਉਹਦੇ ਤੇ ਵੀ ਲਾਗੂ ਹੁੰਦਾ ਬਾਕੀ ਰੰਧਾਵੇ ਦੀ ਤਾਂ ਤੁਸੀਂ ਗੱਲ ਰਹਿਣ ਦਿਓ ਸੁਖਜਿੰਦਰ ਸਿੰਘ ਦਾ ਰੰਧਾਵੇ ਦੇ ਬੀਤੇ ਦਿਨਾਂ ਚ ਭੂਮਿਕਾ ਜਿਹੋ ਜਿਹੀ ਰਹੀ ਆ ਸਾਰੇ ਲੋਕਾਂ ਨੂੰ ਪਤਾ ਕਦੇ ਕੈਪਟਨ ਅਮਰਿੰਦਰ ਸਿੰਘ ਦੇ ਸੱਜੇ ਖੱਬੇ ਹੁੰਦੇ ਰਹੇ ਆ ਇਹੋ ਹੀ ਸੁਖਜਿੰਦਰ ਸਿੰਘ ਰੰਧਾਵਾ ਹੀ ਜਦੋਂ ਨਵਜੋਤ ਸਿੰਘ ਸਿੱਧੂ ਆਪਣੇ ਸੱਤਾ ਦੇ ਸਿਖਰ ਤੇ ਸੀ ਸ਼ਕਤੀ ਦਾ ਉਸ ਵੇਲੇ ਇਹ ਵੀ ਉਹਨਾਂ ਦੇ ਸੱਜੇ ਖੱਬੇ ਸੀ ਤੇ ਬਾਕੀ ਕੁਲਬੀਰ ਸਿੰਘ ਜੀਰੇ ਦਾ ਤੇ ਜੋ ਹਾਲ ਬਿਕਰ ਸਿੰਘ ਜੇਠੀਆ ਪਿਆਰ ਕਰਦੇ ਰਹੇ ਉਹ ਸਾਰਿਆਂ ਲੋਕਾਂ ਨੂੰ ਪਤਾ ਹਾਂ ਹੁਣ ਕੁਲਬੀਰ ਸਿੰਘ ਜੀਰੇ ਵਰਗਾ ਬੰਦਾ ਉੱਠ ਕੇ ਜੇਕਰ ਨਵਜੋਤ ਸਿੱਧੂ ਬੰਦੇ ਨੂੰ ਕੋਈ ਗੱਲਬਾਤ ਕਰਦਾ ਜਿਸ ਤਰੀਕੇ ਦੀ ਉਹ ਵੀਡੀਓ ਚਰਚਾ ਦਾ ਕਿ ਜਿਸ ਤਰੀਕੇ ਨਾਲ ਵਿਕਰਮ ਸਿੰਘ ਜੇਠੀਆ ਉਹਦੀ ਜੱਫੀ ਨੂੰ ਲੈ ਕੇ ਗੱਲਬਾਤ ਕਰਦਾ ਰਿਹਾ 75-25 ਦੀ ਗੱਲ ਕਰ ਰਿਹਾ ਤੇ ਕਹਿ ਰਿਹਾ ਕਿ ਤੇਰੇ ਹਲਕੇ ਚ ਮੈਂ ਰੈਲੀ ਕਰੂੰਗਾ ਤਾਂ ਸਿੱਧੂ ਸਾਹਿਬ ਫਿਰ ਇਸ ਤੋਂ ਵੱਡਾ ਅਨੁਸ਼ਾਸਨਹੀਣਤਾ ਕੁਲਬੀਰ ਸਿੰਘ ਜੀਰੇ ਵੱਲੋਂ ਵੱਡੀ ਕੀ ਹੋ ਸਕਦੀ ਹੈ ਕਿ ਤੁਸੀਂ ਇੱਕ ਆਪਣੇ ਸਾਬਕਾ ਪ੍ਰਧਾਨ ਦੇ ਖਿਲਾਫ਼ ਅਜਿਹੀ ਬਿਆਨਬਾਜ਼ੀ ਕਰ ਰਹੇ ਜੇ ਅੱਜ ਦੀ ਤਰੀਕ ਤੱਕ ਨਵਜੋਤ ਸਿੰਘ ਸਿੱਧੂ ਕਾਂਗਰਸ ਪਾਰਟੀ ਦਾ ਹਿੱਸਾ ਆ ਕਾਂਗਰਸ ਹਾਈ ਕਮਾਨ ਵੱਲੋਂ ਕੋਈ ਵੀ ਐਕਸ਼ਨ ਕੋਈ ਵੀ ਬਿਆਨ ਉਸ ਦੇ ਪ੍ਰਤੀ ਨਹੀਂ ਦਿੱਤਾ ਗਿਆ ਜਦੋਂ ਵੀ ਦੂਜੇ ਪਾਸੇ ਇਹ ਜਿਹੜੇ ਅਸੀਂ ਕਹਿ ਸਕਦੇ ਕਿ ਪਾਰਟੀ ਪ੍ਰਧਾਨ ਨੂੰ ਖੁਸ਼ਕਰਤ ਕਰਕੇ ਹੀ ਅਜਿਹੇ ਜਿਹੜੇ ਬਿਆਨ ਦਿੱਤੇ ਜਾ ਰਹੇ ਨੇ ਤਾਂ ਸੁਭਾਵਕ ਆ ਸੁਖਵਿੰਦਰ ਜੀ ਜਿਹੜੀ ਫਿਰ ਅਨੁਸ਼ਾਸਨਹੀਣਤਾ ਜਾਂ ਜਿਹੜਾ ਅਨੁਸ਼ਾਸਨ ਕੇਵਲ ਤੇ ਕੇਵਲ ਨਵਜੋਤ ਸਿੰਘ ਸਿੱਧੂ ਵਾਸਤੇ ਉਹ ਵੀ ਸਰਫੇਸ ਕਰਕੇ ਕਿਉਂਕਿ ਉਹ ਆਪਣੇ ਪੱਧਰ ਤੇ ਜਾ ਕੇ ਕਿਸੇ ਨੂੰ ਮਿਲਦਾ ਜੇਕਰ ਉਹ ਕਿਸੇ ਨਿੱਜੀ ਸਮਾਗਮ ਦੇ ਵਿੱਚ ਜਾਂਦੇ ਨੇ ਤਾਂ ਨਿੱਜੀ ਸਮਾਗਮ ਤੋਂ ਬਾਅਦ ਕਿਸੇ ਵਿਅਕਤੀ ਦੇ ਘਰ ਜਾ ਕੇ ਉਹ ਭੋਜਨ ਛਕ ਲੈਂਦੇ ਆ ਜਾਂ ਚਾਹ ਪੀ ਲੈਂਦੇ ਤਾਂ ਮੇਰਾ ਨੀ ਖਿਆਲ ਇਹਦਾ ਤਾਂ ਕੁਲਬੀਰ ਸਿੰਘ ਜੀਰੇ ਨੂੰ ਕੋਈ ਪ੍ਰੋਬਲਮ ਹੋਣੀ ਚਾਹੀਦੀ ਆ ਪਰ ਉਹਨਾਂ ਨੇ ਇਸ ਮੁੱਦੇ ਨੂੰ ਉਠਾ ਲਿਆ ਬਾਕੀ ਠੀਕ ਆ ਕੁਲਬੀਰ ਸਿੰਘ ਜੀਰੇ ਨੂੰ ਆਪਣੇ ਪਰ ਮੈਨੂੰ ਲੱਗਦਾ ਕਿ ਜੀਰਾ ਸਾਹਿਬ ਨੂੰ ਜੀਰਾ ਸਾਹਿਬ ਦੀ ਇਹ ਫਰਸਟ੍ਰੇਸ਼ਨ ਆ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਬੋਲਣਾ ਜੀਰਾ ਸਾਹਿਬ ਦੀ ਮੈਨੂੰ ਲੱਗਦਾ ਫਰਸਟ੍ਰੇਸ਼ਨ ਹੈ ਨਵਜੋਤ ਸਿੰਘ ਸਿੱਧੂ ਗਏ ਤਾਂ ਉੱਥੇ ਉਹਨਾਂ ਦੇ ਮਕੂ ਭੋਗਦੇ ਸੀਗੇ ਇਹਨਾਂ ਨੂੰ ਐਂ ਲੱਗਿਆ ਕਿ ਭਾਈ ਖਾਨੀ ਮੇਰੇ ਕਰਕੇ ਆਏ ਆ ਮੈਨੂੰ ਲੱਗਦਾ ਕਿ ਨਵਜੋਤ ਸਿੰਘ ਸਿੱਧੂ ਨਾਲ ਲੜਕੇ ਆਪਣਾ ਕੱਦ ਵਧਾਉਣਾ ਚਾਹੁੰਦੇ ਆ ਵੈਸੇ ਤਾਂ ਚਲੋ ਨਹੀਂ ਵਧਣਾ ਸਿਆਸੀ ਤੌਰ ਤੇ ਜਿਹੜਾ ਮੈਨੂੰ ਲੱਗਦਾ ਉਹ ਵਧਾਉਣਾ ਚਾਹੁੰਦੇ ਆ ਆਪਣਾ ਕੱਦ ਔਰ ਮੈਨੂੰ ਲੱਗਦਾ ਕਿ ਇਸ ਚੀਜ਼ ਦੀ ਵੀ ਫਰਸਟ੍ਰੇਸ਼ਨ ਆ ਉਦਣ ਕੁਲਬੀਰ ਸਿੰਘ ਜੀਰਾ ਨੇ ਕਿਹਾ ਸੀਗਾ ਕਿ ਭਾਈ ਜੇ ਨਵਜੋਤ ਸਿੰਘ ਸਿੱਧੂ ਨੂੰ ਹਾਈਕਮਾਨ ਨੇ ਬਾਹਰ ਨਾ ਕੱਢਿਆ ਤਾਂ ਮੈਂ ਕਾਂਗਰਸ ਛੱਡ ਦੂੰਗਾ ਹੁਣ ਉਦਣ ਦੇ ਕਾਂਗਰਸ ਹਾਈਕਮਾਨ ਜਿਹੜੀ ਨਵਜੋਤ ਸਿੱਧੂ ਦੀ ਪਿੱਠ ਤੇ ਖੜਦੀ ਨਜ਼ਰ ਆ ਰਹੀ ਹੈ ਉਹਨਾਂ ਨੇ ਬਾਹਰ ਤਾਂ ਹਾਲੇ ਤੱਕ ਕੱਢਿਆ ਨਹੀਂ ਦਵਿੰਦਰ ਯਾਦਵ ਨੇ ਵੀ ਕੱਲ੍ਹ ਟਵੀਟ ਕਰਕੇ ਕਹਿਤਾ ਕਿ ਭਾਈ ਸਿੱਧੂ ਸਾਹਿਬ ਆਪਾਂ ਮਿਲ ਕੇ ਕੰਮ ਕਰਨਾ ਹੁਣ ਲੋਕੀ ਜਿਹੜੇ ਆ ਉਹ ਜੀਰੇ ਨੂੰ ਦੇਖਦੇ ਹੱਸੀ ਜਾਂਦੇ ਆ ਅੰਦਰੋਂ ਅੰਦਰ ਹੀ ਹੱਸੀ ਜਾਂਦੇ ਆ ਜਿੱਥੋਂ ਜੀਰਾ ਲੰਘਦਾ ਉੱਥੋਂ ਦੇਖਦੇ ਹੱਸੀ ਜਾਂਦੇ ਆ ਕਿ ਭਾਈ ਇਹ ਬੰਦਾ ਸਿੱਧੂ ਨੂੰ ਬਾਹਰ ਕਢਾਉਣ ਚੱਲਿਆ ਸੀਗਾ ਕੱਢਿਆ ਕੁੱਟਿਆ ਤਾਂ ਹੈ ਨਹੀਂ ਨਾ ਹੁਣ ਇਹ ਪਤਾ ਨਹੀਂ ਛੱਡੂਗਾ ਕਿ ਨਹੀਂ ਛੱਡੂਗਾ ਲੋਕੀ ਉਹਨੂੰ ਦੇਖਦੇ ਹੱਸੀ ਜਾਂਦੇ ਆ ਮੈਨੂੰ ਲੱਗਦਾ ਇਸ ਕਰਕੇ ਫਰਸਟ੍ਰੇਸ਼ਨ ਆ ਜੀਰਾ ਸਾਹਿਬ ਸੁਖਵਿੰਦਰ ਜੀ ਫਰਸਟ੍ਰੇਸ਼ਨ ਦੇ ਕਈ ਕਾਰਨ ਹੁੰਦੇ ਆ ਫਰਸਟ੍ਰੇਸ਼ਨ ਦੀ ਇਹ ਵੀ ਗੱਲ ਕਿ ਇੱਕ ਏਡੇ ਵੱਡਾ ਕਦਾਵਰ ਨੇਤਾ ਜਦੋਂ ਤੁਹਾਡੇ ਹਲਕੇ ਚ ਆਵੇ ਤੇ ਤੁਹਾਨੂੰ ਮਿਲੇ ਹੀ
ਤਾਂ ਬੜੀ ਵਧੀਆ ਤਰੀਕੇ ਨਾਲ ਜਿਸ ਤਰੀਕੇ ਨਾਲ ਪੱਤਰਕਾਰਾਂ ਨੂੰ ਕਿਹਾ, ਪੱਤਰਕਾਰਾਂ ਨੇ ਇਹ ਸਵਾਲ ਕੀਤਾ ਨਵਜੋਤ ਸਿੰਘ ਸਿੱਧੂ ਨੂੰ ਕਿ ਕੁਲਬੀਰ ਸਿੰਘ ਜੀਰਾ ਤੁਹਾਡੇ ਵੱਲੋਂ ਇਹ ਕਹਿ ਰਹੇ ਆ, ਉਹ ਕਹਿੰਦੇ ਨਹੀਂ ਮੇਰਾ ਛੋਟਾ ਭਾ ਆ। ਉਹਨਾਂ ਨੇ ਕੁਲਬੀਰ ਸਿੰਘ ਜੀਰੇ ਵਾਂਗੂ ਨਹੀਂ ਸ਼ਬਦਾਵਲੀ ਜਿਹੜੀ ਵਰਤੀ, ਜੋ ਕੁਲਬੀਰ ਸਿੰਘ ਜੀਰਾ ਕਹਿ ਰਿਹਾ ਕਿ ਮੈਂ ਹੁਣ ਨਵਜੋਤ ਸਿੱਧੂ ਦੇ ਹਲਕੇ 'ਚ ਜਾ ਕੇ ਰੈਲੀ ਕਰਾਂਗਾ। ਚਲੋ ਇਹ ਵੀ ਉਸ ਨੂੰ ਆਪਣੇ ਮਨ ਦਾ ਚਾਅ ਜਿਹੜਾ ਪੂਰਾ ਕਰ ਲੈਣਾ ਚਾਹੀਦਾ, ਪਰ ਜਿਹੜੇ ਆਪਣੇ ਤੋਲ ਲੈਣੇ ਚਾਹੀਦੇ ਆ। ਸਿੱਧੂ ਸਾਹਿਬ, ਮੈਨੂੰ ਬੜੀ ਨਾ ਹੈਰਾਨਗੀ ਹੁੰਦੀ ਹੈ, ਚਾਹੇ ਕੁਲਬੀਰ ਸਿੰਘ ਜੀਰੇ ਵਰਗੇ ਹੋਰ ਬੜੇ ਇਦਾਂ ਦੇ ਐਮ ਐਲ ਏ ਨੇ ਜਿਹੜੇ ਇੱਕ ਰੌਂ 'ਚ ਜਿੱਤ ਤਾਂ ਗਏ, ਪਰ ਬਾਅਦ ਦੇ ਵਿੱਚ ਵੀ ਉਹ ਆਪਣੇ ਆਪ ਨੂੰ ਉਹ ਫੀਲਿੰਗ ਜਿਹੜੀ ਹੈ ਲੈਣੋਂ ਫੜਦੇ ਨਹੀਂ ਆ। ਹੁਣ ਅਗਰ ਵੇਖਿਆ ਜਾਏ ਤਾਂ ਪੰਜਾਬ ਦੀ ਸਿਆਸਤ ਦੇ ਵਿੱਚ ਕੁਲਬੀਰ ਸਿੰਘ ਜੀਰੇ ਦਾ ਕੱਦ ਤੇ ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਦਾ ਕੱਦ ਗੱਲ ਕਰਨ ਲੱਗੇ, ਬੰਦਾ ਸੋਚਦਾ ਕਿ ਯਾਰ ਮੈਂ ਕਿਹਦੇ ਵੱਲੋਂ ਗੱਲ ਕਰ ਰਿਹਾ, ਕਿਹਦੇ ਨਾਲ ਅਸੀਂ ਤੁਲਨਾ ਕਰ ਰਹੇ ਹਾਂ। ਸੋ ਅਜਿਹੀਆਂ ਦੋਵੇਂ ਗੱਲਾਂ ਪਾਸੇ ਜਿਹੜੀਆਂ ਨੇ ਨਵਜੋਤ ਸਿੰਘ ਸਿੱਧੂ ਦਾ ਜ਼ਿਆਦਾ ਲੱਗਦਾ, ਜੇ ਵੈਸੇ ਵੀ ਗੱਲ ਕਰੀਏ, ਵੈਸੇ ਚਲੋ ਮੈਂ ਨਿੱਜੀ ਤੌਰ ਤੇ ਟਿੱਪਣੀ ਨਹੀਂ ਕਰਦਾ, ਪਰਮਾਤਮਾ ਨੇ ਕੱਦ ਜਿਹਨੂੰ ਜਿੰਨਾ ਦੇਣਾ ਮੈਂ ਉਹ ਤੋਂ ਉਨਾ ਨਹੀਂ ਦੇਣਾ, ਮੈਂ ਉਸ ਚੀਜ਼ ਤੇ ਨਹੀਂ ਜਾਂਦਾ, ਪਰ ਦੋਵੇਂ ਕੱਦ ਹੀ ਨਵਜੋਤ ਸਿੰਘ ਸਿੱਧੂ ਦੇ ਵੱਡੇ ਆ, ਜਿਸਮਾਨੀ ਤੌਰ ਤੇ ਵੀ ਔਰ ਸਿਆਸੀ ਤੌਰ ਤੇ ਵੀ ਕੁਲਬੀਰ ਜੀਰਾ ਤੋਂ ਜਿਹੜੇ ਕੱਦ ਵੱਡੇ ਹੈਗੇ ਆ। ਔਰ ਸਿੱਧੂ ਨੇ ਜਵਾਬ ਹੀ ਨਹੀਂ ਦਿੱਤਾ, ਉਹ ਕਹਿੰਦਾ ਕਿ ਜੀਰਾ ਨੂੰ ਸ਼ੁਭਕਾਮਨਾਵਾਂ, ਭਾਈ ਜੇ ਮੈਨੂੰ ਬਾਹਰ ਕਢਾਉਂਦਾ ਉਹਨੂੰ ਸ਼ੁਭਕਾਮਨਾਵਾਂ ਤੇ ਉਹ ਮੇਰਾ ਛੋਟਾ ਭਾਈ ਹੈ। ਬਿਲਕੁਲ ਸੁਖਿੰਦਰ ਜੀ, ਇਹੋ ਹੀ ਇੱਕ ਲੀਡਰ ਦੀ ਸੋਚ ਬਬੀ। ਕੁਲਬੀਰ ਸਿੰਘ ਜੀਰੇ ਦੇ ਸਿਆਸੀ ਕੱਦ ਦੀ ਹੀ ਤੁਲਨਾ ਨਵਜੋਤ ਸਿੰਘ ਸਿੱਧੂ ਦੇ ਸਿਆਸੀ ਕੱਦ ਨਾਲ ਕਰ ਰਿਹਾ, ਮੈਂ ਦੂਜੀ ਗੱਲ ਨਹੀਂ ਕਰ ਰਿਹਾ। ਤੇ ਬਾਕੀ ਸਿੱਧੂ ਸਾਹਿਬ ਠੀਕ ਆ, ਕੋਈ ਵੀ ਲੀਡਰ ਜਿਹੜਾ ਸਮਝਦਾ, ਲੀਡਰ ਦੇ ਬਿਆਨ ਇਹੋ ਹੀ ਹੁੰਦੇ ਨੇ ਜਿਹੜੇ ਨਵਜੋਤ ਸਿੰਘ ਸਿੱਧੂ ਨੇ ਜਿਹੜਾ ਕਿਹਾ। ਤੇ ਜਦੋਂ ਕਿ ਕੁਲਬੀਰ ਸਿੰਘ ਜੀਰੇ ਦੀ ਅੰਦਰਲੀ ਫਰਸਟ੍ਰੇਸ਼ਨ ਸੁਖਿੰਦਰ ਜੀ ਸਾਹਮਣੇ ਆ ਗਈ ਆ, ਬਾਕੀ ਜ਼ਿਆਦਾ ਗੱਲ ਆਪਾਂ ਦੂਰ ਦਾ ਇਹ ਕਿ ਇਹਨਾਂ ਦੇ ਪਿਤਾ ਜੀ ਦਾ ਵੀ ਜਿਹੜਾ ਪਿਛੋਕੜਾ, ਉਹ ਵੀ ਸਾਰਿਆਂ ਲੋਕਾਂ ਨੂੰ ਪਤਾ ਹੈ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਵਿਧਾਨ ਸਭਾ 'ਚ ਪਹਿਲਾਂ ਅਕਾਲੀ ਦਲ ਫਿਰ ਕਾਂਗਰਸ ਸੀ, ਕਈ ਕੁਝ ਉਹ ਕਰਦੇ ਰਹੇ ਨੇ, ਤਾਂ ਉਦੋਂ ਵੀ ਜਿਹਨਾਂ ਦੇ ਨਾਲ ਉਹ ਚੱਲੇ ਨੇ ਫਿਰ ਉਹਨਾਂ ਦੇ ਖਿਲਾਫ ਹੀ ਬਗਾਵਤ ਜਿਹੜੀ ਉਹਨਾਂ ਵੱਲੋਂ ਵੀ ਹੁੰਦੀ ਰਹੀ ਹੈ। ਖੈਰ ਇਹ ਕੁਲਬੀਰ ਸਿੰਘ ਜੀਰੇ ਵੀ ਆਪਣਾ ਇੱਕ ਨਿੱਜੀ ਮਸਲਾ ਹੋ ਸਕਦਾ, ਪਰ ਜਦੋਂ ਸਿਆਸਤ ਦੇ ਵਿੱਚ ਆਓ ਤਾਂ ਫਿਰ ਲੋਕ ਸੁਖਵਿੰਦਰ ਜੀ ਬੜੀ ਦੂਰ ਤੱਕ ਜਾ ਕੇ ਗੱਲਾਂ ਬਾਤਾਂ ਕਰਦੇ ਆ ਤੇ ਛੇੜਦੇ ਵੀ ਆ। ਤਾਂ ਹੁਣ ਜਿਸ ਤਰੀਕੇ ਦੇ ਨਾਲ ਜੀਰੇ ਸਾਹਿਬ ਦੀ ਇਹ ਬਿਆਨ ਆਈ ਆ, ਬਿਆਨ ਆਇਆ ਕਿ ਹਾਂ ਭਾਈ ਜੇਕਰ ਮੈਂ ਘਰ ਬਹਿ ਜਾ ਕੇ ਮੈਂ ਕਾਂਗਰਸ ਛੱਡ ਦਾਂਗਾ, ਹੁਣ ਇਹ ਵੇਖਣਾ ਹੋਊਗਾ ਕਿ ਅਗਲੇ ਦਿਨਾਂ 'ਚ ਹੋਰ ਕਿਹੜੇ ਕਿਹੜੇ ਲੀਡਰ ਜਿਹੜੇ ਕਾਂਗਰਸ ਜਿਹੜੀ ਆ ਉਹ ਛੱਡਦੇ। ਉਹ ਤਾਂ ਬੰਦਾ ਕੱਲ੍ਹ ਵੀ ਉਸੇ ਤਰੀਕੇ ਨਾਲ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ ਆਇਆ, ਤਾਂ ਉਹਨੇ ਤਾਂ ਕਿਹਾ ਕਿ ਮੈਂ ਤਾਂ ਧਰਤੀ ਪੁੱਤਰ ਪੰਜਾਬ ਦੇ ਲੋਕਾਂ ਨੂੰ ਚੁਣਨ ਵਾਸਤੇ ਕਹਿ ਰਿਹਾ ਕਿ ਹਾਂ ਵੀ ਤੁਸੀਂ ਆਪਣਾ ਧਰਤੀ ਪੁੱਤਰ ਚੁਣੋ ਜਿਹੜਾ ਤੁਹਾਡੀਆਂ ਦੁੱਖ ਤਕਲੀਫਾਂ ਦੀ ਗੱਲ ਸੁਣੇ। ਉਹ ਤਾਂ ਕੱਲ੍ਹ ਵੀ ਨਵਜੋਤ ਸਿੰਘ ਸਿੱਧੂ ਨੇ ਆਪਣੀ ਗੱਲ ਉਹੀ ਆਖੀ ਹੈ। ਬਾਕੀ ਰਹੀ ਦੋ ਤਿੰਨ ਨੇਤਾਵਾਂ ਦੀ ਗੱਲ, ਜਿੱਥੋਂ ਮੈਂ ਸੁਖਜਿੰਦਰ ਸਿੰਘ ਰੰਧਾਵੇ ਦੀ ਕੀਤੀ ਆ ਔਰ ਦੂਜੇ ਪਾਸੇ ਕੁਲਮੀ, ਤਾਂ ਸਭ ਤੋਂ ਵੱਡੀ ਗੱਲ ਤਾਂ ਮੈਂ ਰਾਜਾ ਬੜਿੰਗ ਦੀ ਕਰ ਰਿਹਾ ਜਿਹੜਾ ਸਟੇਜਾਂ ਤੇ ਬੋਲਦੇ ਹੁਣ ਹੈ ਨਹੀਂ ਇਸ ਤਰੀਕੇ ਨਾਲ ਲੱਗਦਾ ਕਿ ਉਸ ਗਾਲ ਹੀ ਨਹੀਂ ਕੱਢਦਾ, ਬਾਕੀ ਅੰਦਰਲਾ ਗੁੱਸਾ ਉਹਦਾ ਸਭ ਦੇ ਸਾਹਮਣੇ ਆ ਜਾਂਦਾ। ਅਨੁਸ਼ਾਸਨ ਤਾਂ ਫਿਰ ਉਹਦੇ ਉੱਤੇ ਵੀ ਲਾਗੂ ਹੁੰਦਾ ਸੁਖਵਿੰਦਰ ਜੀ, ਕਿਉਂਕਿ ਤੁਸੀਂ ਪਾਰਟੀ ਦੇ ਤੁਹਾਡੀ ਤੁਹਾਡੀ ਜ਼ਿੰਮੇਵਾਰੀ, ਰਾਜਾ ਬਣਿੰਗ ਦੀ ਗੱਲ ਕਰ ਰਿਹਾ, ਤਾਂ ਤੁਹਾਡੀ ਜ਼ਿੰਮੇਵਾਰੀ ਬਣਦੀ ਕਿ ਪਾਰਟੀ ਨੂੰ ਇਕਮੁੱਠ ਰੱਖਣਾ, ਤੇ ਜੇ ਸਟੇਜਾਂ ਤੇ ਇਸੇ ਤਰੀਕੇ ਨਾਲ ਤੁਸੀਂ ਉੱਚੀ ਉੱਚੀ ਆਵਾਜ਼ 'ਚ ਬੋਲੋਗੇ ਤਾਂ ਫਿਰ ਤਾਂ ਸੁਖਵਿੰਦਰ ਜੀ ਸਥਿਤੀਆਂ ਸਾਰੀਆਂ ਸਾਹਮਣੇ ਆ। ਲੱਗਦਾ ਆ ਕਿ ਇਹ ਜਿਹੜਾ ਫਿਰ ਸੀ ਵੋਟਰ ਦਾ ਓਪੀਨੀਅਨ ਪੋਲ ਆਇਆ, ਕਿਤੇ ਇਹਨਾਂ ਲੀਡਰਾਂ ਦੀ ਆਪਸੀ ਗੱਲਾਂ ਬਾਤਾਂ ਕਰਕੇ ਕਿਤੇ ਜੀਰੋ ਤੱਕ ਹੀ ਨਾ ਪਹੁੰਚ ਜਾਏ, ਅਕਾਲੀ ਦਲ ਕਿਤੇ ਇਸ ਚੀਜ਼ ਨੂੰ ਗਾਣਾ ਗੇਮ ਕਰ ਜਾਏ। ਇਹ ਜ਼ਰੂਰੀ ਆ ਕਿ ਇਹਨਾਂ ਨੂੰ ਇਕੱਠੇ ਰਹਿਣਾ ਪਏਗਾ, ਭਾਵੇਂ ਉਹ ਨਵਜੋਤ ਸਿੰਘ ਸਿੱਧੂ ਹੋਣੀ ਹੋਣ ਤੇ ਭਾਵੇਂ ਅਮਰਿੰਦਰ ਸਿੰਘ ਰਾਜਾ ਬਣੇ ਹੋਣ। ਇਹ ਜ਼ਰੂਰੀ ਆ, ਲੱਗ ਰਹੀ ਹੈ, ਦੇਖੋ ਫਰਸਟ੍ਰੇਸ਼ਨ ਲੱਗ ਰਹੀ ਹੈ ਕਿਉਂਕਿ ਨਵਜੋਤ ਸਿੰਘ ਸਿੱਧੂ ਉਹਨਾਂ ਨੂੰ ਜਵਾਬ ਦੇ ਕੇ ਉਹਨਾਂ ਦਾ ਕੰਧ ਵੱਡਾ ਕਰ ਹੀ ਨਹੀਂ ਰਿਹਾ ਹੈਗਾ। ਮੈਂ ਫੇਰ ਉੱਥੇ ਆਉਣ ਲੱਗਿਆ ਕਿ ਜੇ ਗੱਲ ਕਰੀਏ ਨਵਜੋਤ ਸਿੰਘ ਸਿੱਧੂ ਅਤੇ ਕੁਲਬੀਰ ਜੀਰੇ ਦੀ ਗੱਲ ਕਰੀਏ, ਤਾਂ ਸਿੱਧੂ ਦਾ ਕੱਦ ਜੀਰਾ ਸਾਹਿਬ ਤੋਂ ਜਿਸਮਾਨੀ ਤੌਰ ਤੇ ਵੀ ਵੱਡਾ, ਸਿਆਸੀ ਤੌਰ ਤੇ ਵੀ ਵੱਡਾ, ਕਿਰਦਾਰ ਦੇ ਤੌਰ ਤੇ ਵੀ ਵੱਡਾ। ਔਰ ਜੀਰਾ ਸਾਹਿਬ ਬੋਲ ਬੋਲ ਕੇ ਨਵਜੋਤ ਸਿੱਧੂ ਨਾਲ ਪਰਸਨਲੀ ਲੜਾਈ ਲੜ ਕੇ ਆਪਣੇ ਆਪ ਨੂੰ ਸਿਆਸੀ ਤੌਰ ਤੇ ਵੱਡਾ ਕਰਨਾ ਚਾਹੁੰਦੇ ਆ, ਵੈਸੇ ਤਾਂ ਚਲੋ ਕੱਦ ਨਹੀਂ ਵੱਡਾ ਹੋਣਾ, ਸਿਆਸੀ ਤੌਰ ਤੇ ਵੱਡਾ ਕਰਨਾ ਚਾਹੁੰਦੇ ਆ। ਤੇ ਉਧਰ ਨਵਜੋਤ ਸਿੰਘ ਸਿੱਧੂ ਉਹਨਾਂ ਨੂੰ ਜਵਾਬ ਹੀ ਨਹੀਂ ਦੇ ਰਹੇ, ਉਹ ਕਹਿੰਦੇ ਕਿ ਜੀਰਾ ਸਾਹਿਬ ਨੂੰ ਸ਼ੁਭਕਾਮਨਾਵਾਂ, ਜੇ ਮੈਨੂੰ ਬਾਹਰ ਕਢਾਉਣ ਚੱਲੇ ਆ ਪਾਰਟੀ ਤੋਂ ਉਹ ਮੇਰਾ ਛੋਟਾ ਭਾਈ ਹੈ। ਤੇ ਉਧਰ ਜੀਰਾ ਸਾਹਿਬ ਇਸ ਕਰਕੇ ਬੋਲੀ ਜਾਂਦੇ ਕਿਉਂਕਿ ਉਹ ਫਰਸਟ੍ਰੇਟ ਹੋ ਗਏ ਆ, ਕਿਉਂਕਿ ਉਹਨਾਂ ਨੇ ਇਹ ਗੱਲ ਕਹੀ ਸੀਗੀ ਕਿ ਭਾਈ ਮੈਂ ਨਵਜੋਤ ਸਿੰਘ ਸਿੱਧੂ ਨੂੰ ਪਾਰਟੀ ਤੋਂ ਬਾਹਰ ਕਢਾਉਣਾ ਤੇ ਜੇ ਉਹਨੂੰ ਨਾ ਕੱਢਿਆ ਤਾਂ ਮੈਂ ਪਾਰਟੀ ਛੱਡ ਦੂ। ਹੁਣ ਦਵਿੰਦਰ ਯਾਦਵ ਨੇ ਜਿਸ ਤਰੀਕੇ ਨਾਲ ਕੱਲ ਟਵੀਟ ਕੀਤਾ ਕਿ ਸਿੱਧੂ ਸਾਹਿਬ ਆਪਾਂ ਪਾਰਟੀ ਲਈ ਇਕੱਠਿਆਂ ਕੰਮ ਕਰਨਾ, ਉਸ ਤੋਂ ਬਾਅਦ ਕੁਲਬੀਰ ਜੀਰਾ ਨੂੰ ਦੇਖ ਦੇਖ ਲੋਕ ਹੱਸੀ ਜਾਂਦੇ ਆ, ਜਿੱਥੋਂ ਕੁਲਬੀਰ ਜੀਰਾ ਲੰਘਦਾ ਉੱਥੋਂ ਦੇਖ ਦੇਖ ਹੱਸੀ ਜਾਂਦੇ, ਅਗਲੇ ਕਹਿੰਦੇ ਲੈ ਆਹ ਸਿੱਧੂ ਨੂੰ ਬਾਹਰ ਕਢਾਉਣ ਚੱਲਿਆ ਸੀਗਾ ਤੇ ਉਹ ਤਾਂ ਵਿੱਚੇ ਬੈਠਾ ਤੇ ਹੁਣ ਪਤਾ ਨਹੀਂ ਛੱਡੂ ਕਿ ਨਹੀਂ ਛੱਡੂ। ਜਿਹੜੇ ਲੋਕ ਉਹਨੂੰ ਦੇਖ ਦੇਖ ਹੱਸਦੇ ਆ, ਇਸ ਕਰਕੇ ਫਰਸਟ੍ਰੇਸ਼ਨ ਦੇ ਵਿੱਚ ਸਿੱਧੂ ਸਾਹਿਬ ਦੇ ਖਿਲਾਫ ਮੁੱਲਾਂ ਦਾ ਬਿਆਨ ਦਿੱਤੇ ਜਾ ਰਹੇ ਆ। ਸਵਾਗਤ ਹੈ ਸੁਖਵਿੰਦਰ ਜੀ। ਫਰਸਟ੍ਰੇਸ਼ਨ ਤਾਂ ਫਿਰ ਬੰਦੇ ਦੀ ਆਉਂਦੀ ਕਿ ਜਦੋਂ ਤੁਸੀਂ ਅਗਲੇ ਦੇ ਖਿਲਾਫ ਫਰੰਟ ਖੋਲਿਆ ਹੋਵੇ ਤੇ ਅਗਲਾ ਬੰਦਾ ਤੁਹਾਡੀ ਕਿਸੇ ਗੱਲ ਦਾ ਜਵਾਬ ਹੀ ਨਾ ਦੇਵੇ, ਆਪਣੀ ਚਾਲੇ ਚੱਲਦਾ ਰਹੇ, ਤਾਂ ਇਹ ਕਈ ਵਾਰੀ ਉਕਸਾਉਣ ਦੀ ਪ੍ਰਵਿਰਤੀ ਹੁੰਦੀ ਹੈ ਕਿ ਉਸ ਵਿਅਕਤੀ ਨੂੰ ਉਕਸਾਇਆ ਜਾਵੇ। ਤਾਂ ਸੁਖਵਿੰਦਰ ਜੀ, ਰਾਜਨੀਤੀ ਦੇ ਵਿੱਚ ਸਭ ਤੋਂ ਵੱਡਾ ਮਹੱਤਵ
ਕੀਤਾ ਜਾ ਸਕੇ ਸ਼ਾਇਦ ਇਸੇ ਹੀ ਕਾਰਨ ਅਜਿਹੀ ਬਿਆਨਬਾਜ਼ੀ ਕੁਲਵੀਰ ਸਿੰਘ ਜੀ ਦਾ ਚਾਹੇ ਰਾਜਾ ਬਣੇਗਾ ਤਾਂ ਚਾਹੇ ਸੁਰਜਿੰਦਰ ਸਿੰਘ ਧਾਮੀ ਵੱਲੋਂ ਕੀਤੀ ਜਾ ਰਹੀ ਹੈ ਤਾਂ ਜੋ ਮੋੜਵਾਂ ਫਾਇਰ ਨਵਜੋਤ ਸਿੱਧੂ ਵੱਲ ਵੀ ਆਏ ਪਰ ਅਜੇ ਤੱਕ ਨਵਜੋਤ ਸਿੱਧੂ ਨੇ ਇਸ ਮੁੱਦੇ ਤੇ ਕੋਈ ਵੀ ਇਹਨਾਂ ਲੀਡਰਾਂ ਦੇ ਖਿਲਾਫ਼ ਕੋਈ ਬਿਆਨ ਜਿਹੜਾ ਨਹੀਂ ਦਿੱਤਾ ਤੇ ਇਹਦੇ ਨਾਲ ਇੱਕ ਉਹਨਾਂ ਨੇ ਸੁਲਝੀ ਹੋਈ ਰਾਜਨੀਤਿਕ ਆਪਣੇ ਵਿਅਕਤੀ ਦਾ ਉਹਨਾਂ ਨੇ ਸਥਿਤੀ ਜਿਹੜੀ ਸ਼ਖਸੀਅਤ ਦਾ ਬਿਆਨ ਵੀ ਕਰ ਦਿੱਤਾ ਜੀ ਪਰ ਇੰਜ ਲੱਗਦਾ ਕਿ ਨਵਜੋਤ ਸਿੰਘ ਸਿੱਧੂ ਨੂੰ ਬਿਨਾਂ ਬੋਲੇ ਜਾਬਤੇ ਚ ਰਹਿਣ ਦੀ ਗੱਲ ਕੀਤੀ ਜਾ ਰਹੀ ਹੈ ਨਵਜੋਤ ਸਿੰਘ ਸਿੱਧੂ ਕੁਝ ਬੋਲ ਨਹੀਂ ਰਹੇ ਤੇ ਉਹਨਾਂ ਦੇ ਖਿਲਾਫ਼ ਇਹ ਗੱਲ ਕਹੀ ਜਾਈ ਹੈ ਕਿ ਜਾਬਤੇ ਚ ਰਹੋ ਤੇ ਦੂਜੇ ਲੀਡਰ ਜਿਹੜੇ ਨਵਜੋਤ ਸਿੰਘ ਸਿੱਧੂ ਦੇ ਖਿਲਾਫ਼ ਲਗਾਤਾਰ ਬੋਲੀ ਜਾਂਦੇ ਆ ਉਹਨਾਂ ਤੇ ਕੋਈ ਗੱਲ ਨਹੀਂ ਕੀਤੀ ਜਾ ਰਹੀ ਯਾਨੀ ਕਿ ਨਵਜੋਤ ਸਿੰਘ ਸਿੱਧੂ ਦੇ ਖਿਲਾਫ਼ ਬੋਲਣ ਵਾਲਿਆਂ ਨੂੰ ਢਿੱਲ ਦਿੱਤੀ ਹੋਈ ਹੈ ਕਿ ਭਾਈ ਤੁਹਾਨੂੰ ਜਾਬਤੇ ਦਾ ਕੋਈ ਚੱਕਰ ਨਹੀਂ ਤੁਸੀਂ ਜਿੰਨਾ ਮਰਜ਼ੀ ਬੋਲੋ ਸਿੱਧੂ ਨੂੰ ਉਕਸਾਓ ਤੇ ਸਿੱਧੂ ਬੋਲਿਆ ਫਿਰ ਉਹ ਤੇ ਕਾਰਵਾਈ ਕਰਾਂਗੇ ਮੁੱਲਾ ਦਾ ਸਥਿਤੀਆਂ ਇਹੋ ਜਿਹੀਆਂ ਲੱਗਦੀਆਂ ਜਾਂ ਚੁਕਸਾਉਣ ਦੀ ਜਿਹੜੀ ਕੋਸ਼ਿਸ਼ ਹੈ ਚਲੋ ਦੇਖਦੇ ਹਾਂ ਅਗਲੀ ਖਬਰ ਆਪਾਂ ਕਰ ਲੈਂਦੇ ਹਾਂ ਬਹੁਤ ਹੀ ਅਹਿਮ ਜਿਹੜੀ ਖਬਰ ਹੈ ਅਣਕੀ ਸਾਹਿਬ ਵਿਧਾਇਕ ਸ਼ੀਤਲ ਗੁਰਾਲ ਦੇ ਪਰਿਵਾਰ ਦੇ ਉੱਪਰ ਕਹਿੰਦੇ ਕੱਲ ਹਮਲਾ ਹੋਇਆ ਔਰ ਗੱਡੀ ਭੰਨੀ ਗਈ ਹੈ ਔਰ ਉਧਰ ਜਿਹੜੇ ਲਾਅ ਐਂਡ ਆਰਡਰ ਦੇ ਉੱਪਰ ਸਵਾਲ ਖੜੇ ਹੋ ਗਏ ਕਿ ਭਾਈ ਜੇ ਵਿਧਾਇਕ ਦਾ ਪਰਿਵਾਰ ਹੀ ਸੁਰੱਖਿਅਤ ਨਹੀਂ ਤਾਂ ਫਿਰ ਸੁਰੱਖਿਅਤ ਕੌਣ ਹੈ ਇੱਥੇ ਦਿਨੋ ਦਿਨ ਜੋ ਘਟਨਾਵਾਂ ਜਿਹੜੀਆਂ ਵਾਪਰ ਰਹੀਆਂ ਨੇ ਲੁੱਟਾਂ ਖੂਹਾਂ ਦੀਆਂ ਕਤਲੋ ਗਾਰਦ ਦੀਆਂ ਉਹ ਤੋਂ ਚਿੰਤਾ ਦਾ ਵਿਸ਼ਾ ਉਧਰ ਵਪਾਰੀ ਜਿਹੜੇ ਆ ਉਹ ਬਾਹਰ ਭੱਜੇ ਜਾ ਰਹੇ ਆ ਤੁਸੀਂ ਦੇਖਿਆ ਕੱਲ ਬਿਕਰਮ ਸਿੰਘ ਮਜੀਠੀਆ ਉਹਨਾਂ ਨੇ ਕਿਹਾ ਕਿ ਲਾਅ ਐਂਡ ਆਰਡਰ ਤੋਂ ਤੰਗ ਹੋ ਕੇ ਪੰਜਾਬ ਦੇ ਕੁਝ ਵਪਾਰੀਆਂ ਨੇ ਜਾ ਕੇ ਯੋਗੀ ਆਦਿੱਤਿਆ ਨਾਥ ਦੇ ਨਾਲ ਮੀਟਿੰਗ ਕੀਤੀ ਹੈ ਕਿ ਭਾਈ 2,35,000 ਕਰੋੜ ਦਾ ਜਿਹੜਾ ਨਿਵੇਸ਼ ਹੈ ਉਹ ਅਸੀਂ ਪੰਜਾਬ ਤੋਂ ਜਿਹੜਾ ਇੱਥੇ ਲੈ ਕੇ ਆ ਰਹੇ ਹਾਂ ਯੂਪੀ ਦੇ ਵਿੱਚ ਤਾਂ ਬਹੁਤ ਚਿੰਤਾ ਦਾ ਵਿਸ਼ਾ ਕਿਵੇਂ ਦੇਖਦੇ ਹੋ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਭਗਵੰਤ ਮਾਨ ਫੇਲ ਹੁੰਦੇ ਸਾਫ਼ ਦਿਖਾਈ ਦੇ ਰਿਹਾ ਗ੍ਰਹਿ ਮੰਤਰੀ ਦੇ ਤੌਰ ਤੇ ਸੁਖਵਿੰਦਰ ਜੀ ਅੱਜ ਤੋਂ ਕੁਝ ਦਿਨ ਪਹਿਲਾਂ ਭਗਵੰਤ ਮਾਨ ਉਹਨਾਂ ਦਾ ਇੱਕ ਟੀਵੀ ਤੇ ਵੀਡੀਓ ਦੇਖਿਆ ਜਿਹਦੇ ਵਿੱਚ ਉਹ ਕਹਿ ਰਹੇ ਸੀ ਕਿ ਜੇ ਕੋਈ ਚੈਨ ਸਕੈਨ ਕਰੇਗਾ ਜਾਂ ਕੋਈ ਲੁੱਟ ਖੋ ਕਰੂਗਾ ਤੇ ਇਹਦੀ ਗਰੰਟੀ ਨਹੀਂ ਕਿ ਉਹ ਅਗਲੇ ਚੌਂਕ ਤੱਕ ਪਹੁੰਚੇ ਤਾਂ ਉਸ ਤੋਂ ਬਾਅਦ ਵੇਖਿਆ ਕਿ ਪੁਲਿਸ ਕਾਫ਼ੀ ਸਖ਼ਤ ਜਿਹੜੀ ਨਜ਼ਰ ਆਈ ਕਿਤੇ ਕਿਤੇ ਐਨਕਾਊਂਟਰ ਕਦੇ ਕਿਤੇ ਐਨਕਾਊਂਟਰ ਪਰ ਆਹ ਬੀਤੇ ਦਿਨ ਜਿਹੜੀ ਬੀਤੀ ਰਾਤ ਜਿਹੜੀ ਘਟਨਾ ਹੋਈ ਆ ਜਿਹੜੀ ਜਲੰਧਰ ਤੋਂ ਸ਼ੀਤਲ ਅੰਗਰਾਲ ਦੇ ਭਰਾ ਲਲਿਤ ਅੰਗਰਾਲ ਆ ਉਹਦੇ ਉੱਤੇ ਕਾਰ ਦੇ ਉੱਤੇ ਲਾਠੀਆਂ ਤੇ ਤਲਵਾਰਾਂ ਨਾਲ ਹਮਲਾ ਕਰ ਦਿੱਤਾ ਜਾਂਦਾ ਤੇ ਜਦੋਂ ਉਹ ਬਾਹਰ ਨਿਕਲਦਾ ਤੇ ਉਹ ਭੱਜ ਜਾਂਦਾ ਤੇ ਸੁਖਵਿੰਦਰ ਜੀ ਫਿਰ ਇਸ ਤੋਂ ਵੱਡੇ ਅਮਨ ਕਾਨੂੰਨ ਦੀ ਸਥਿਤੀ ਸੁਖਵਿੰਦਰ ਜੀ ਹੋਰ ਕੀ ਪ੍ਰਸ਼ਨ ਚਿੰਨ੍ਹ ਕਿੱਦਾਂ ਲਾ ਸਕਦਾ ਕਿ ਜੇਕਰ ਇੱਕ ਵਿਧਾਇਕ ਦਾ ਪਰਿਵਾਰ ਹੀ ਇੱਥੇ ਸੁਰੱਖਿਅਤ ਨਹੀਂ ਤੇ ਫਿਰ ਆਮ ਸਧਾਰਨ ਬੰਦਾ ਕਿਸ ਹੱਦ ਤੱਕ ਸੁਰੱਖਿਅਤ ਹੋਏਗਾ ਇਹ ਆਪਣੇ ਆਪ ਦੇ ਵਿੱਚ ਹੀ ਵੱਡੇ ਪ੍ਰਸ਼ਨਾਂ ਨੂੰ ਇਹ ਸਥਿਤੀਆਂ ਜਨਮ ਦਿੰਦੀਆਂ ਨੇ ਹੁਣ ਦੂਜੇ ਪਾਸੇ ਇਹ ਨਵੀਂ ਗੱਲ ਜਿਹੜੀ ਸਾਹਮਣੇ ਆਈ ਹੈ ਕਿ ਪੰਜਾਬ ਦਾ ਜਿਹੜਾ ਉਦਯੋਗਪਤੀ ਹੈ ਉਹ ਪੰਜਾਬ ਦੇ ਵਿੱਚ ਨਿਵੇਸ਼ ਕਰਨ ਤੋਂ ਝਿਜਕ ਰਿਹਾ ਤੇ ਇਸੇ ਹੀ ਕਾਰਨ ਉਹਨਾਂ ਨੇ ਉੱਤਰ ਪ੍ਰਦੇਸ਼ ਦੇ ਜਿਹੜੇ ਮੁੱਖ ਮੰਤਰੀ ਨੇ ਯੋਗੀ ਆਦਿੱਤਿਆਨਾਥ ਉਹਨਾਂ ਨਾਲ ਵੀ ਮੁਲਾਕਾਤ ਕੀਤੀ ਤੇ 2,35,000 ਕਰੋੜ ਦਾ ਨਿਵੇਸ਼ ਕਰਨ ਦੀ ਉਹਨਾਂ ਨੇ ਉੱਤਰ ਗੱਲ ਆਖੀ ਹੈ। ਸੁਖਵਿੰਦਰ ਜੀ ਤੁਹਾਨੂੰ ਯਾਦ ਹੋਵੇਗਾ ਕਿ ਪਿਛਲੇ ਸਾਲ ਵੀ ਲੁਧਿਆਣੇ ਦੇ ਕੁਝ ਸਨਅਤਕਾਰਾਂ ਨੇ ਜਾ ਕੇ ਯੋਗੀ ਆਦਿੱਤਿਆਨਾਥ ਨਾਲ ਮੁਲਾਕਾਤ ਕੀਤੀ ਸੀ ਤੇ ਉੱਥੇ ਜਾ ਕੇ ਅਜਿਹਾ ਨਿਵੇਸ਼ ਕਰਨ ਦੀ ਗੱਲ ਕੀਤੀ। ਉਦੋਂ ਵੀ ਕਾਫੀ ਰੌਲਾ ਰੱਪਾ ਪਿਆ ਸੀ ਔਰ ਲੁਧਿਆਣੇ ਦੇ ਕਈ ਸਨਅਤਕਾਰਾਂ ਨੇ ਜਾ ਕੇ ਯੂਪੀ ਦੇ ਵਿੱਚ ਉਦਯੋਗ ਜਿਹੜਾ ਲਾਇਆ। ਹੁਣ ਇਹ ਵਫਦ ਫਿਰ ਦੁਬਾਰਾ ਉਸੇ ਤਰੀਕੇ ਦੀਆਂ ਚਰਚਾਵਾਂ ਨੇ ਕਿ ਜਾ ਕੇ ਮਿਲੇ ਨੇ। ਸੁਖਵਿੰਦਰ ਜੀ ਪੰਜਾਬ ਦਾ ਕੋਈ ਵੀ ਸ਼ਹਿਰ ਇਸ ਵੇਲੇ ਏਦਾਂ ਦਾ ਹੈ ਨਹੀਂ ਕਿ ਜਿੱਥੇ ਫਰੋਤੀਆਂ ਨਹੀਂ ਮੰਗੀਆਂ ਜਾ ਰਹੀਆਂ। ਬੜੇ ਸ਼ਹਿਰ ਏਦਾਂ ਦੇ ਨੇ ਕਿ ਜਿੱਥੇ ਲੋਕਾਂ ਨੂੰ ਫੋਨ ਆਉਂਦੇ ਆ, ਹੁਣ ਆ ਕੇ ਉਹਨਾਂ ਕੋਲ ਫਰੋਤੀਆਂ ਮੰਗੀਆਂ ਜਾਂਦੀਆਂ, ਚਾਹੇ ਉਹ ਕਾਰੋਬਾਰੀ ਹੋਣ, ਚਾਹੇ ਉਹ ਇੰਡਸਟਰੀਲਿਸਟ ਹੋਣ ਜਾਂ ਕੋਈ ਅਜਿਹੇ, ਉਹਨਾਂ ਸਾਰਿਆਂ ਨੂੰ ਜ਼ਿਆਦਾਤਰ ਸ਼ਹਿਰਾਂ ਦੇ ਵਿੱਚ ਫੋਨ ਆ ਰਹੇ ਨੇ। ਤੇ ਸਿੱਧੂ ਸਾਹਿਬ ਹੈਰਾਨਗੀ ਦੀ ਗੱਲ ਇਹ ਆ ਕਿ ਜਦੋਂ ਉਹ ਬੰਦੇ ਕੰਪਲੇਨ ਲੈ ਕੇ ਥਾਣੇ ਪਹੁੰਚਦੇ ਆ ਤੇ ਥਾਣੇ ਵਾਲੇ ਅੱਗੇ ਉਹਨਾਂ ਨੂੰ ਇਹ ਪੁੱਛਦਾ ਕਿ ਹਾਂ ਭਾਈ ਤੁਸੀਂ ਰਕਮ ਦੇਣ 'ਚ ਸਹਿਮਤ ਜੇ, ਦੱਸੋ ਕਿੰਨੀ ਦੇਣੀ ਆ। ਹੁਣ ਪਤਾ ਨਹੀਂ ਲੱਗਦਾ ਕਿ ਇਹ ਕਿਹੋ ਜਿਹੇ ਪ੍ਰਸ਼ਨ ਨੇ ਜਾਂ ਪੁਲਿਸ ਕੋਈ ਕਾਰਵਾਈ ਕਰਦੀ ਜਾਏ ਉਹਨਾਂ ਨੂੰ ਇਹ ਕਹਿ ਦਿੰਦੀ ਆ ਕਿ ਹਾਂ ਭਾਈ ਦੱਸੋ ਕਿੰਨੀ ਕਰੋੜ ਦੀ ਫਰੋਤੀ ਮੰਗੀ ਤੇ ਕਿੰਨਾ ਤੁਸੀਂ ਦੇਣ ਵਾਸਤੇ ਰਾਜੀ ਜੀ। ਤੇ ਦੂਜੇ ਪਾਸੇ ਸੁਖਵਿੰਦਰ ਜੀ ਇਸ ਤੋਂ ਵੀ ਅੱਗੇ ਚੱਲ ਜਾਓ, ਕਹਿੰਦੇ ਕਿ ਜਦੋਂ ਉਹ ਥਾਣੇ 'ਚ ਕੰਪਲੇਨਾਂ ਦੇ ਕੇ ਬਾਹਰ ਆਉਂਦੇ ਤੇ ਉਸੇ ਵੇਲੇ ਫਿਰ ਫੋਨ ਆ ਜਾਂਦਾ ਕਿ ਹਾਂ ਭਾਈ ਥਾਣੇ 'ਚ ਕਰਾਏ ਜੇ ਕੰਮ, ਹੁਣ ਦੱਸੋ ਫਿਰ ਕੀ ਕਰਨਾ। ਤਾਂ ਅਜਿਹੀਆਂ ਹਾਲਤਾਂ ਦੇ ਵਿੱਚ ਚਾਹੇ ਲੁਧਿਆਣਾ ਹੋਵੇ, ਚਾਹੇ ਜਲੰਧਰ ਹੋਵੇ, ਚਾਹੇ ਕੋਈ ਵੀ ਸ਼ਹਿਰ ਹੋਵੇ, ਸੁਖਵਿੰਦਰ ਜੀ ਉੱਥੋਂ ਦੇ ਕਾਰੋਬਾਰੀ ਲੋਕ ਜਿਹੜੇ ਆ ਘਬਰਾਏ ਆ। ਤਾਂ ਇਸੇ ਹੀ ਕਾਰਨ ਜ਼ਿਆਦਾਤਰ ਲੋਕ ਹਿਮਾਚਲ ਵੱਲ ਚਲੇ ਗਏ, ਬੀਤੇ ਦੌਰ 'ਚ ਜਾ ਚੁੱਕੇ ਆ, ਹੁਣ ਵੀ ਹਿਮਾਚਲ ਵੱਲ ਜਾਣ ਦੀ ਤਿਆਰੀ 'ਚ ਨੇ ਜਾਂ ਹਰਿਆਣਾ ਜਾਂ ਇਸ ਵੇਲੇ ਯੂਪੀ ਉਹਨਾਂ ਨੂੰ ਸਭ ਤੋਂ ਜ਼ਿਆਦਾ ਸੁਰੱਖਿਅਤ ਜਿਹੜਾ ਮਹਿਸੂਸ ਹੋ ਰਿਹਾ। ਹੁਣ ਜੇਕਰ ਇੱਕ ਪਾਸੇ ਤਾਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਗੱਲ ਕਰਦੇ ਆ, ਅਮਨ ਤੇ ਕਾਨੂੰਨ ਦੀ ਸਥਿਤੀ 'ਤੇ ਕਹਿੰਦੇ ਕਿਸੇ ਵੀ ਕਿਸਮ ਦਾ ਕੋਈ ਸਮਝੌਤਾ ਨਹੀਂ ਕੀਤਾ ਜਾ ਕੇ, ਪੁਲਿਸ ਨੂੰ ਫਰੀ ਹੈਂਡ ਜਿਹੜਾ ਉਹ ਦੇ ਦਿੱਤਾ ਗਿਆ ਕਿ ਹਰ ਤਰੀਕੇ ਨਾਲ ਗੈਂਗਸਟਰਾਂ ਨੂੰ ਖਤਮ ਕੀਤਾ ਜਾਵੇ। ਪਰ ਇਸ ਸਭ ਕਾਸੇ ਦੇ ਵਿੱਚ ਜੇਕਰ ਅਜਿਹੀਆਂ ਘਟਨਾਵਾਂ ਵਾਪਰਦੀਆਂ ਨੇ ਤਾਂ ਫਿਰ ਸੁਭਾਵ ਹੈ ਕਿ ਪੰਜਾਬ ਦੀ ਆਰਥਿਕਤਾ ਜਿਹੜੀ ਆ ਉਹਦੇ ਉੱਤੇ ਡੂੰਘੀ ਸੱਟ ਵੱਜੂਗੀ। ਜਾਂ ਜਿੱਥੇ ਤੁਸੀਂ ਇਹ ਕਹਿ ਰਹੇ ਸੀ ਕਿ ਅਸੀਂ ਬਾਹਰ ਦੇ ਲੋਕਾਂ ਨੂੰ ਪੰਜਾਬ ਦੇ ਵਿੱਚ ਨਿਵੇਸ਼ ਕਰਨ ਵਾਸਤੇ ਆਮੰਤ੍ਰਿਤ ਕਰਦੇ ਹਾਂ, ਪਰ ਦੂਜੇ ਪਾਸੇ ਤੁਹਾਡੇ ਹੀ ਪੰਜਾਬ ਦੇ ਲੋਕ ਜਦੋਂ ਇੱਥੋਂ ਅਮਨ ਤੇ ਕਾਨੂੰਨ ਦੀ ਸਥਿਤੀ ਤੋਂ ਤੰਗ ਹੋ ਕੇ ਦੂਜੇ ਸੂਬਿਆਂ ਵੱਲ ਆਪਣਾ ਜਾਣ ਦਾ ਰੁਝਾਨ ਕਰਨ, ਤਾਂ ਫਿਰ ਤਾਂ ਸਿੱਧੂ ਸਾਹਿਬ ਸਰਕਾਰ ਵਾਸਤੇ ਇਸ ਤੋਂ ਵੱਡੀ
क्योंकि बीते दौर के भी पंजाब ने बड़े माड़े हालात का समा देखा, खास तौर पर खाटूवाद के समय 1995 या 1992 के सुखविंदर जी जिनी इंडस्ट्री से हिमाचल प्रदेश तब्दील हो गई ज हरियाणा गाजियाबाद उधर चले गए तो जिस तरह पंजाब के इंडस्ट्री का लक टुट गया। 5-7 साल 10 साल ठीक ठाक रहे पर जिस तरीके बीते आज साल अमन कानून की स्थिति जी बिगड़ी है तो जिस तरीके फिर पंजाब का कारोबारी बार बार जा रहा है यह तो सुखविंदर जी फिर सरकार की असफलता साफ जग जाहिर करता कि सरकार अमन कानून की स्थिति लैके बिल्कुल फेल आते पंजाब के लोगों के जान माल की सुरक्षा करने असफल नजर आ रही है ता ही लोगों वालों दूजे सूबे का जरा रुख किया जा रहा। हुण वह रंगला पंजाब बना जां बाहरले सूबे नूं कहना लोगों कहना कि इत्थे आ के काम करो मेरा नहीं ख्याल कि भगवंत मान होना का यह सुपना जरा पूरा होंदा नजर आए क्योंकि जेकर इत्थों के लोग ही बाहर जाएंगे तो फिर सुखविंदर जी बाहरों आऊगा कौन। सो सरकार को चाहिए कि अजिही स्थिति होर ना दे अमन कानून की स्थिति से काबू जरा सुखविंदर जी पा लेना चाहिए जी। बिल्कुल चलो अणके साहब तुसीं प्रोग्राम च जुड़े तुहाडा बहुत बहुत धन्यवाद। बहुत बहुत शुक्रिया सिद्धू साहब। राजस्थान प्रोफेसर मनजीत सिंह अणखी साहब जिन्होंने वालों अहम प्रोग्राम से साथ गलबात की। उम्मीद करते हैं कि अणखी साहब की गलबात भी पसंद आई हो तो फिर मिलेंगे। धन्यवाद।